जस टीवी देख रहे हो तुसीं, मैं के पी सिंह तुहाडा स्वागत करता। देश सियासी रंगा विच रंगिया होया, मिशन 2019 दीयां तैयारियां कीतियां जा रहियां ते सब ने अलग अलग पिचकारियां फड़ियां होईयां। इस सब दे विचाले होली दे रंग है जिहड़े, ओह भी अपना जलवा बखेर रहा है। तो असी जिहड़ी चर्चा करनी हैगी है होली दे रंगा दे नाल, सियासत जिहड़ी रंग बलदी हैगी है, रोज़ बलदी हैगी है, उस ते चर्चा करनी हैगी है। कदे किहड़ी पिचकारी किस दे हत्थ आ जांदी है, कदे किहड़ा गुलाल आ जिहड़ा ओह मलाल बन के तुहाडे उपर सिट्टिया जाता है, उस सारे जिहड़े राजनीति रंग बदल रहे हैं उन्हां सारे ते चर्चा करनी है, क्योंकि आवाम नूं गुलाल की थां मलाल दिता जा रहा है। तो पहलां असीं सुणदे सी गुलाल आ जिहड़ा कहिंदे जदों मूँह ते लग जाए तो उहदे विच किरक नहीं हुंदी सीगी, अजकल किरक हैगी इस गुलाल दे विच। तो उस गुलाल ते चर्चा करनी है, क्यों बदल रहे ने राजनीति दे रंग। नमन की पिस्तौल भी आ चुकी है बाजार के, इस नाल भी होली खेडी गई है। तो राहुल गांधी वाली पिचकारी भी हैगी है, ममता वाली तो माया वाली भी होली खेडी जा रही हैगी। सब के विचाले केजरीवाल के वक्रे रंग है, उस तो अलावा सपा बसपा अपने तरीके की सियासत करती हैगी है। बहुत कुछ इस सियासत दे विच हुंदा है, पर सवाल एक पुछांगे, सवाल ये पुछांगे राजनीति दे रोज़ बलदे रंगा ने आवाम अगे किहड़ा संकट खड़ा किया, इस सवाल ते चर्चा करांगे। पैनल साडा मौजूद हैगा, कोशिश करांगे कि रंग है जिहड़े हल्के फुलके ना रहन, कोशिश करांगे जिहड़े संजीदा चर्चा होवे। प्रोफेसर मनजीत सिंह सियासी जानकार तौर ने साडा मौजूद रहन के, तकरीबन 28 साल इन्होंने विद्यार्थियों को पढ़ाया हैगा, उस तो बाद ये सियासत के विद्यार्थी बन के विचरे, पर इन्होंने सियासत जल्दी छड़ दी, पता नहीं इन्होंने सियासत रास क्यों नहीं आएगी, सियासत रंग है जिहड़े शायद इन्होंने रिएक्शन कर लग पे सीगे। प्रोफेसर मनजीत सिंह पोलीटिकल एनालिस्ट तौर पर साडा मौजूद रहन के, इन्हों तो पुछांगे कि इन्होंने रिएक्शन करने वाली जी सियासत तो स्किन प्राप्त की थी, उसका इलाज कितों करवाया है। प्रोफेसर मनजीत सिंह तुहाडा बहुत स्वागत है। हरजीत सिंह गरेवाल भारतीय जनता पार्टी के नुमाइंदे है कि तकरीबन 30 साल तो ये RSS में रहे, हालांकि इस तो पहला ये थोड़े जे कामरेड भी रहे हैं, कदे कदे कामरेडी जिहड़ा खून हैगा इन्हां दा जाग भी जांदा हैगा। RSS के उप प्रधान के तौर पर ये सेवा भी निभा रहे हैं, समझने की कोशिश करा कि राष्ट्रवाद रफेल तो रुजगार की राजनीति दे विच इन्हां नूं राष्ट्रवाद वाली राजनीति ज़्यादा पसंद क्यों आती है। गरेवाल साहब तुहाडा बहुत स्वागत है। केवल तिंगरा ये कांग्रेस के बुलारे है कि यह हरियाणा के सबका मुख्यमंत्री भुपिंदर सिंह हुड्डा के सबका मीडिया एडवाइजर के तौर पर विचर दे रहे हैं, हुणे बुलारे है, तो इन्हों समझ की कोशिश करा कि सब तो पुरानी पार्टी, देश की सब तो पुरानी पार्टी कांग्रेस, पर उसके रंग है जिहड़े वो BJP वाले रंगों में ज़्यादा मिलने लग पे है, मिलावट हो रही है, क्योंकि BJP कहती है मिलावटखोरी राजनीति कर रहे हैं। समझ की कोशिश करेंगे मिलावटखोरी राजनीति का सच है की है। केवल टिंगरा तुहाडा बहुत स्वागत है। बंत सिंह बराड, ये बंत सिंह बराड हरां दा जिहड़ा अहुदा हैगा, ये सूबा सकत्तर तौर पर विचरते हैं CPI वालों, तो ये उस तरह की सियासत करते जी सियासत सारे वक्रे तरीके चलती रही हैगी है। हालांकि इन्हों का प्रभाव कटिया हैगा इन्हों की सियासत का, पर प्रभाव खत्म नहीं होया, जो तक प्रभाव जोंदा हैगा उद तक कुछ भी बदल सकता है। तो सियासत में तो कदे कुछ भी बदल सकता है, क्योंकि सियासत में दिन रात एक कुछ नहीं होंगे गए, तो रंग है जोड़े वो पलों बदल जाते हैं, अं तो रोज़ की गल करते पे हैं। बंत सिंह बराड़ तुहाडा बहुत स्वागत है। सब तो पहला सवाल गरेवाल साहब तुहानूं करना चाहूँगा, गरेवाल साहब रंग सारे खेडते पे है, इन्हों रंगों के विचाले तुहाडी सियासत के रंग है जोड़े वो होर तरह के है। तुसीं कहते सी विकास का एजेंडा लैके आवांगे, विकास का एजेंडा एक पासे रह गया, तुसीं राष्ट्रवादी राजनीति के उत्ते सारा एजेंडा सैट करने की कोशिश की है। मेरा सवाल यह है कि ये जिहड़े तुहाडे रंग हैगे आ, इसने की कुछ हाईजैक कर लिया मुल्क का? सब तो पहले तो KP जी, मैं दुनिया च बैठे हिंदुस्तानियों नूं होली दियां बहुत बहुत मुबारकां, और अपनी पार्टी की तरफों और अपने तरफों भी दिना, देश खुशहाल होवे इस होली दे मौके ते, और विकास दे रस्ते ते चले, और साडी एकता अखंडता जिहड़ी आ उह मजबूत होवे। ते दूसरे पासे जिहड़ी तुसीं गल कीती आ कि राजनीति दे अंदर दो तरह दे लोग आउंदे आ, एक किसी विचारधारा नाल जुड़ के किसी मिशन दे लई आउंदे आ, कुछ लोग ऐसे भी आ जांदे आ जिहड़े जल्दी अमीर बनण दे लई आउंदे आ। बदकिस्मती नाल उहनां लोकां दी गिणती वधदी जा रही आ, और विचारधारा नाल कमिटेड बहुत घट लोग ने, और मैं ये समझदा कि जिहड़े लोग विचारधारा है अजे है विचारधारा दे रंग हैगे, ये जिहड़ी राष्ट्रवाद की गल करदे हां वी राष्ट्रवाद विचारधारा है, भारतीय जनता राष्ट्रवाद विचारधारा। गरेवाल साहब बिल्कुल बिल्कुल, इस तो पहला BJP दे आउण तो पहला
ਬੀਜੇਪੀ ਦੇ ਸੱਤਾ ਚੋਣ ਤੋਂ ਪਹਿਲਾਂ ਰਾਸ਼ਟਰਵਾਦੀ ਵਿਚਾਰਧਾਰਾ ਕਿਸੇ ਨੂੰ ਪਤਾ ਨਹੀਂ ਸੀ? ਨਹੀਂ ਨਹੀਂ, ਸਭ ਪਤਾ ਸੀ। ਹਾਂ ਫਿਰ ਤਦੀ ਤਾਂ ਦੇਸ਼ ਆਜ਼ਾਦ ਹੋਇਆ। ਤੁਸੀਂ ਇਹ ਏਜੰਡਾ ਕਿਉਂ ਸੈੱਟ ਕਰ ਲਿਆ? ਅਸੀਂ ਏਜੰਡਾ ਰਾਸ਼ਟਰਵਾਦ ਦਾ ਮੀਟਰ ਤੁਸੀਂ ਕਿਉਂ ਲਾ ਰਹੇ ਹੋ? ਏਜੰਡਾ ਨਹੀਂ ਸੈੱਟ ਕੀਤਾ। ਤੁਸੀਂ ਰਾਸ਼ਟਰਵਾਦੀ ਪਿਚਕਾਰੀ ਕਿਉਂ ਚੱਕੀ ਫਿਰਦੇ ਹੋ? ਨਹੀਂ ਨਹੀਂ, ਅਸੀਂ ਮੁਲਕ ਨੂੰ ਪਤਾ ਨਹੀਂ ਰਾਸ਼ਟਰਵਾਦ ਕੀ ਹੁੰਦਾ? ਅਸੀਂ ਕੋਈ ਪਿਚਕਾਰੀ ਨਹੀਂ ਚੱਕੀ ਫਿਰਦੇ, ਅਸੀਂ ਤਾਂ ਸਭ ਕਾ ਸਾਥ ਸਭ ਕਾ ਵਿਕਾਸ ਕਹਿ ਕੇ ਇਲੈਕਸ਼ਨ ਲੜੇ। ਸਭ ਕਾ ਸਾਥ ਸਭ ਕਾ ਵਿਕਾਸ ਉਸੇ ਏਜੰਡੇ ਤੇ ਰਹੋ ਨਾ ਫਿਰ ਤੁਸੀਂ। ਉਹਦੇ ਨਾਲ ਜੇ ਵਿਕਾਸ ਕੀਤਾ ਨਹੀਂ ਕੀਤਾ ਤੁਸੀਂ ਦੱਸੋ ਲੋਕਾਂ ਨੂੰ। ਉਹ ਸਭ ਦੱਸਾਂਗੇ। ਉਹਦੇ ਨਾਲ ਹੀ ਸਾਡੀ ਮੋਦੀ ਜੀ ਦੀ ਮੁੱਖ ਧਾਰਾ ਨਾਲ, ਸਾਡੀ ਪਾਰਟੀ ਦੀ ਮੇਨ ਸਟ੍ਰੀਮ ਨਾਲ ਆਮ ਜਨਤਾ ਜੁੜੀ ਦੇਸ਼ ਦੀ, ਅਤੇ ਅਸੀਂ ਸੱਤਾ 'ਚ ਆਏ। ਉਸ ਤੋਂ ਬਾਅਦ ਅਸੀਂ ਸਰਕਾਰ ਵੀ ਉਸੇ ਏਜੰਡੇ ਨੂੰ ਲੈ ਕੇ ਚਲਾਈ। ਔਰ ਅੱਜ ਜਿਹੜਾ ਲੱਗਦਾ ਕਿ ਉਹ ਏਜੰਡਾ ਕੰਮ ਨਹੀਂ ਕਰ ਰਿਹਾ ਹੁਣ ਰਾਸ਼ਟਰਵਾਦ ਦਾ ਏਜੰਡਾ। ਨਹੀਂ ਨਹੀਂ ਨਹੀਂ, ਇਹ ਰਾਫੇਲ ਦਾ ਏਜੰਡਾ ਫੜ ਲਿਆ, ਕਦੇ ਕਿਹੜਾ ਏਜੰਡਾ ਫੜ ਲਿਆ? ਅਸੀਂ ਸੈੱਟ ਕੀਤਾ। ਜਦੋਂ ਦੇਸ਼ ਦੀ ਸੈਨਾ 'ਤੇ ਹੀ ਸਵਾਲ ਪੈਦਾ ਕਰੋਗੇ ਤਾਂ ਉਸ ਵੇਲੇ ਉਹ ਤੁਸੀਂ ਆਪਣੇ ਆਪ ਸੈੱਟ ਕਰ ਰਹੇ ਹੋ ਕਿ ਆਪਣੇ ਸਵਾਰਥ ਦੇ ਲਈ ਉਹ ਲੋਕ ਕੁਛ ਵੀ ਬੋਲ ਦਿੰਦੇ ਆ। ਨਹੀਂ ਤਾਂ ਵਿਦੇਸ਼ਾਂ ਦੇ ਵਿੱਚ ਦੇਖੋ, ਜਿੱਥੇ ਮੈਚਿਓਰ ਡੈਮੋਕ੍ਰੇਸੀ ਆ ਉੱਥੇ ਪੋਲੀਟੀਕਲ ਪਾਰਟੀਆਂ, ਜਿੱਥੇ ਦੇਸ਼ ਦੀ ਏਕਤਾ ਡੈਮੋਕ੍ਰੇਸੀ ਆ। ਡੈਮੋਕ੍ਰੇਸੀ ਤਾਂ ਮੈਚਿਓਰ ਹੋ ਰਹੀ ਹੈ, ਪੋਲੀਟੀਸ਼ੀਅਨ ਜਿਹੜੇ ਉਹਨੇ ਮੈਚਿਓਰ ਨਹੀਂ ਹੈਗੇ, ਉਹ ਸਵਾਰਥ 'ਚ ਫਸੇ ਹੋਏ ਆ। ਸਵਾਰਥ ਫਸੇ, ਕੇਵਲ ਢਿੰਗਰਾ ਸਾਹਿਬ ਹੈਲਦੀ ਡੈਮੋਕ੍ਰੇਸੀ ਨਹੀਂ। ਕੇਵਲ ਢਿੰਗਰਾ ਸਾਹਿਬ, ਤੁਹਾਡੇ ਰੰਗ ਕਮਜ਼ੋਰ ਸੀਗੇ, ਇਸ ਕਰਕੇ ਬੀਜੇਪੀ ਨੇ ਰਾਸ਼ਟਰਵਾਦ ਦੀ ਹੋਲੀ ਖੇਡਣੀ ਸ਼ੁਰੂ ਕਰ ਦਿੱਤੀ। ਨਹੀਂ ਦੇਖੋ, ਸਭ ਤੋਂ ਪਹਿਲਾਂ ਹੋਲੀ ਦੇ ਖਾਸ ਦਿਹਾੜੇ 'ਤੇ ਮੈਂ ਸਾਰੇ ਦਰਸ਼ਕਾਂ ਨੂੰ ਤੁਹਾਡੇ ਹੋਲੀ ਦੀ ਬਹੁਤ ਬਹੁਤ ਵਧਾਈ ਦਿੰਦਾ। ਅਤੇ ਜਿਹੜੀ ਗੱਲ ਤੁਸੀਂ ਦੂਸਰੀ ਕੀਤੀ ਹੈ ਉਹਦੇ ਵਿੱਚ, ਜਿਹੜੇ ਇਹ ਬੀਜੇਪੀ ਦੇ ਬੁਲਾਰੇ ਜਿਹੜੇ ਨੇ ਆਪਣੀ ਨਵੀਂ ਪਿਚਕਾਰੀ ਲੈ ਕੇ ਆਏ ਨੇ, ਮੈਂ ਇਹਨਾਂ ਦੀ ਗੱਲ ਦੇ ਉੱਤੇ ਸਹਿਮਤ ਨਹੀਂ ਗਾ। ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਹੜੀ 2014 ਦੀ ਮੋਦੀ ਜੀ ਦੀ ਪਿਚਕਾਰੀ ਸੀ ਉਹਦੇ ਵਿੱਚ ਸੀਗੇ ਮੇਕ ਇਨ ਇੰਡੀਆ, ਡਿਜੀਟਲ ਇੰਡੀਆ, ਸਮਾਰਟ ਸਿਟੀ, ਉਸ ਤੋਂ ਬਾਅਦ ਸੀਗਾ ਵੂਮੈਨ ਸੇਫਟੀ, ਸਟਾਰਟਅਪ ਇੰਡੀਆ, ਸਕਿੱਲ ਇੰਡੀਆ, ਬਲੈਕ ਮਨੀ ਨੂੰ ਲੈ ਕੇ ਆਵਾਂਗੇ, 15-15 ਲੱਖ ਰੁਪਈਏ ਲੋਕਾਂ ਦੀ ਜੇਬਾਂ 'ਚ ਪਾਵਾਂਗੇ, 10 ਕਰੋੜ ਜੋਬ ਦੇਵਾਂਗੇ, ਉਹਦੇ ਵਿੱਚ ਸੀਗਾ ਬੁਲਟ ਟ੍ਰੇਨ ਲੈ ਕੇ ਆਵਾਂਗੇ। ਉਹ ਸਾਰੀਆਂ ਗੱਲਾਂ ਕਿੱਥੇ ਗੁੰਮ ਹੋ ਗਈਆਂ? ਸਵਾਲ ਤਾਂ ਇਹ ਹੈ। ਔਰ ਉਹ ਸਾਰੀਆਂ ਗੱਲਾਂ ਵਿਕਾਸ ਦੇ ਏਜੰਡੇ ਦੀਆਂ ਸੀਗੀਆਂ। ਹੁਣ ਉਹ ਇਸ ਏਜੰਡੇ ਨੂੰ ਛੱਡਦੇ ਹੋਏ, ਕਿਉਂਕਿ 5 ਸਾਲਾਂ ਦੇ ਵਿੱਚ ਕੋਈ ਕੰਮ ਨਹੀਂ ਕੀਤਾ, ਅਤੇ ਹੁਣ ਸ਼ੁਰੂ ਹੋ ਗਏ ਆਪਣਾ ਰਾਮ ਮੰਦਿਰ ਕਿੱਥੇ ਬਣੂਗਾ, ਦੂਜੀ ਚੀਜ਼ਾਂ ਕਿੱਥੇ ਹੋਣਗੀਆਂ, ਰਾਮ ਮੰਦਿਰ ਤੇ ਹਜੇ ਸਟੇ ਕਰਦੇ ਪਏ ਆ, ਕਿਵੇਂ ਹੋਊਗੀ ਰਾਮ ਮੰਦਿਰ ਤੇ ਹਜੇ ਸਟੇ ਕਰਦੀ ਵੀ ਬੀਜੇਪੀ? ਨਹੀਂ ਨਹੀਂ, ਮੈਂ ਲੱਗਦਾ ਸ਼ਾਇਦ ਉਹਨਾਂ ਦੇ ਏਜੰਡੇ ਹੋਏ, ਉਹਨਾਂ ਦੇ ਏਜੰਡੇ ਤੁਸੀਂ ਚੱਕ ਕੇ ਬੈਠੇ ਹੋ। ਮੈਂ ਤੁਹਾਨੂੰ ਕਹਿ ਰਿਹਾ ਕਿ ਹੁਣ ਇਹਨਾਂ ਦੀ ਪਿਚਕਾਰੀਆਂ ਜਿਹੜੀਆਂ ਉਹ ਚੇਂਜ ਹੋ ਗਈਆਂ, ਉਹ ਇਸ ਪਾਸੇ ਨੂੰ ਤੁਰ ਪਈਆਂ। ਕੀ ਪਿਚਕਾਰੀਆਂ ਇਸ ਕਰਕੇ ਚੇਂਜ ਹੋ ਗਈਆਂ ਕਿਉਂਕਿ ਤੁਹਾਡੀ ਆਪਸ ਵਿੱਚ ਕਿਸੇ ਦੀ ਬਣਦੀ ਨਹੀਂ? ਨਹੀਂ ਬਣਦੀ ਕਿਉਂ ਨਹੀਂ? ਅਸੀਂ ਲੜਦੇ ਫਿਰਦੇ ਹਾਂ ਜਿਹੜਾ ਮੁੱਦਾ, ਉਹਨਾਂ ਨੂੂੰ ਪਤਾ ਵੀ ਵਿਰੋਧੀ ਸਾਡੇ ਕਮਜ਼ੋਰ ਹੈਗੇ, ਜਿਹੜੀ ਮਰਜ਼ੀ ਪਿਚਕਾਰੀ ਚੱਕ ਲਓ, ਜਿਹਦੇ ਮਰਜ਼ੀ ਜਿਹੜਾ ਮਰਜ਼ੀ ਰੰਗ ਪਾ ਦਿਓ। KP ਸਿੰਘ ਜੀ, ਜਿਹੜੀ ਇਹਨਾਂ ਦੀ 2000 ਦੀ ਪਿਚਕਾਰੀ ਸੀਗੀ ਉਹਦੇ ਉੱਤੇ ਤਾਂ ਗੱਲ ਨਹੀਂ ਕਰਦੇ। ਇਹ 5 ਸਾਲ ਕੋਈ ਕੰਮ ਕੀਤਾ ਹੋਵੇ ਤੇ ਗੱਲ ਕਰਨ, ਠੀਕ ਹੈ, ਜਦ ਕੰਮ ਹੀ ਕੋਈ ਨਹੀਂ ਕੀਤਾ ਤਾਂ ਗੱਲ ਕੀ ਕਰਨ? ਕੰਮ ਕੋਈ ਨਹੀਂ ਕੀਤਾ। ਬੰਸ ਸਿੰਘ ਬਰਾੜ, ਬੰਸ ਸਿੰਘ ਬਰਾੜ, ਤੁਹਾਡੇ ਰੰਗ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਵਾਲੇ ਹੈਗੇ ਆ, ਜਾਂ ਇਸ ਜਾਂ ਇਹ ਸਿਆਸਤ ਨੇ ਉਹਨਾਂ ਰੰਗਾਂ 'ਤੇ ਰਾਸ਼ਟਰਵਾਦੀ ਪਿਚਕਾਰੀ ਚਲਾਤੀ ਹੈ? ਬਿਲਕੁਲ ਹੈਗੇ ਜੀ। ਇੱਕ ਵਿਚਾਰਧਾਰਾ ਅਤੇ ਜਿਹੜਾ ਰੰਗ ਫੜ ਕੇ ਕੋਈ ਵੀ ਵਿਸ਼ੇਸ਼ ਵਿਅਕਤੀ ਜਾਂ ਪਾਰਟੀ ਆਈਡੀਆਲੋਜੀਕਲ 'ਤੇ ਖੜ੍ਹੀ ਹੈ, ਉਹ ਖੜ੍ਹੀ ਹੈ, ਕਾਂਗਰਸ ਖੜ੍ਹੀ ਹੈ, ਕਾਂਗਰਸਾਂ ਦਾ ਸਿਧਾਂਤ ਆ, ਕੋਈ ਪ੍ਰਿੰਸੀਪਲ ਹੈ, ਉਹੀ ਸਿਧਾਂਤ ਆ ਜਿਹੜਾ ਮਾਰਕਸ ਨੇ, ਐਂਗਲ ਨੇ, ਜਾਂ ਜਿਹੜਾ ਸਿਧਾਂਤ ਲੈਨਿਨ ਨੇ, ਜਾਂ ਰੈਵੋਲੂਸ਼ਨ ਜਿਹੜੇ ਹੋਏ ਹੈ ਰਸ਼ੀਆ ਵਗੈਰਾ ਦੂਸਰੇ ਸੋਸ਼ਲ ਕੰਟਰੀ 'ਚ ਹੋਏ, ਜਾਂ ਵਰਲਡ ਵਾਰ ਦੇ ਖਿਲਾਫ ਕਾਂਗਰਸ ਲੜੇ ਹੈ, ਜਾਂ ਭਗਤ ਸਿੰਘ ਨੇ ਉਹ ਜਿਹੜੀ ਅਪਣਾਈ ਆ ਵਿਚਾਰਧਾਰਾ, ਉਸੇ ਵਿਚਾਰਧਾਰਾ ਉਸ ਲੱਗੇ ਹੈ। ਬੰਸ ਸਿੰਘ ਬਰਾੜ, ਮੈਂ ਕਦਰ ਕਰਦਾ ਤੁਹਾਡੇ ਤੁਹਾਡੇ ਮੈਂ ਅਲਫਾਜ਼ਾਂ ਦੀ ਕਦਰ ਕਰਦਾ। ਮਾਸ ਲੈਨਿਨ ਦੀ ਤੁਸੀਂ ਗੱਲ ਕਰ ਰਹੇ ਹੋ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਗੱਲ ਕਰ ਰਹੇ ਹੋ, ਇੱਥੇ ਤਾਂ ਲੈਨਿਨ ਦਾ ਜਦੋਂ ਬੁੱਤ ਤੋੜ ਦਿੱਤਾ ਜਾਂਦਾ, ਭਗਤ ਸਿੰਘ ਦੇ ਬੁੱਤ ਨੂੰ ਕੋਈ ਨੁਕਸਾਨ ਪਹੁੰਚਾਉਂਦਾ ਹੈਗਾ, ਸਾਡੀ ਸਿਆਸਤ ਤਾਂ ਬੁੱਤਾਂ 'ਤੇ ਟਿਕ ਜਾਂਦੀ ਫਿਰ ਜਾ ਕੇ? ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਦੇਖੋ, ਪਹਿਲੀ ਗੱਲ ਤਾਂ ਹੋਲੀ ਦਾ ਦਿਨ ਹੈ, ਮੁਬਾਰਕਾਂ ਸਭ ਨੂੰ ਮਿਲਣੀਆਂ ਚਾਹੀਦੀਆਂ, ਬੜਾ ਕਲਰਫੁੱਲ ਡੇ ਹੈ ਔਰ ਬੜਾ ਕਮਾਲ ਦਾ ਹੈ ਸਾਡੇ ਹਿੰਦੁਸਤਾਨ ਦੀ। ਮੈਂ ਸੋਚਦਾ ਹੁੰਦਾ ਵੀ ਕੈਸੇ ਖੂਬਸੂਰਤ ਦਿਨ ਆਉਂਦੇ ਹੈ ਔਰ ਐਸਾ ਜ਼ਬਰਦਸਤ ਜਿਹੜਾ ਪਿਆਰ ਭਾਵਨਾ ਸ਼ਾਂਤੀ ਦੀ ਔਰ ਦੁਨੀਆ ਦੇ ਭਾਈਚਾਰੇ ਦੀ, ਇਕੱਲੇ ਹਿੰਦੁਸਤਾਨ ਦੇ ਨਹੀਂ ਦੁਨੀਆ 'ਚ ਭਾਈਚਾਰਾ ਜਿਹੜਾ ਦੁਨੀਆ ਜਿੱਥੇ ਵੀ ਬੈਠੇ ਆ, ਇੰਡੀਅਨ ਬੈਠੇ ਆ, ਲੋਕ ਬੈਠੇ ਆ, ਇਹ ਸੰਦੇਸ਼ ਦਿੰਦਾ ਹੋਲੀ ਦਾ ਦਿਨ। ਮੈਂ ਵੀ ਸਵਾਲ ਹਲਕੇ ਕਰ ਲਾਂ ਫਿਰ ਮਲਟੀ ਕਲਰ ਮੈਂ ਸਵਾਲ ਹਲਕੇ ਕਰ ਲਾਂ ਫਿਰ ਲੱਗਦੇ ਨਹੀਂ ਕਿਉਂ ਨਹੀਂ ਤੁਸੀਂ ਆਪਣੇ ਕਰੋ, ਮੈਂ ਤਾਂ ਹੋਰ ਗੱਲ ਕਰਦਾ ਵੀ ਦਿਨ ਬੜਾ ਅੱਛਾ ਹੈ ਔਰ ਇਹ ਜਿਹੜਾ ਮੈਸੇਜ ਬੜਾ ਅੱਛਾ ਹੈ ਇਸ ਦਿਨ ਦਾ। ਪਰ ਅਨਫਾਰਚੂਨੇਟਲੀ ਜਿਹੜਾ ਰੰਗਾਂ ਦਾ ਦਿਨ ਹੈ, ਜਿਹੜੇ ਰੰਗ ਜਿਹੜੇ ਕਲਰਫੁੱਲ ਹੈ ਦੁਨੀਆ ਭਰ ਦੇ, ਸਾਡੇ ਅੱਡੋ ਅੱਡੀ ਵਿਚਾਰਧਾਰਾ ਸਾਡੀ ਡੈਮੋਕ੍ਰੇਸੀ 'ਚ, ਉਸ ਨੂੰ ਅੰਡਰਮਾਈਨ ਕੀਤਾ ਜਾ ਰਿਹਾ। ਠੀਕ ਹੈ, ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਰੰਗਾਂ ਦੀ ਰਾਜਨੀਤੀ ਜਿਹੜੀ ਹੋ ਰਹੀ ਹੈਗੀ ਆ, ਰੰਗ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਆ, ਇਹ ਰਾਜਨੀਤੀ ਕਿਉਂ ਤੈਅ ਕਰ ਰਹੀ ਹੈ ਕਿ ਦੇਸ਼ ਦੀ ਆਵਾਮ ਜਿਹੜੀ ਤੈਅ ਕਰਦੀ ਹੁੰਦੀ ਸੀ ਆਪਣੇ ਵੋਟ ਬੈਂਕ ਦੇ ਨਾਲ, ਉਸ ਅੱਗੇ ਸੰਕਟ ਤਾਂ ਨਹੀਂ ਪੈਦਾ ਹੋ ਗਿਆ? ਅਸੀਂ ਸਵਾਲ ਇਹ ਕਰ ਰਹੇ ਹਾਂ, ਕਿਉਂ ਬਦਲ ਰਹੇ ਨੇ ਰਾਜਨੀਤੀ ਰੰਗ? ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਸਵਾਲ ਇਹ ਆ ਕਿ ਰਾਜਨੀਤੀ ਦੇ ਰੋਜ਼ ਬਦਲਦੇ ਰੰਗਾਂ ਨੇ ਆਵਾਮ ਅੱਗੇ ਕਿਹੜਾ ਸੰਕਟ ਖੜ੍ਹਾ ਕੀਤਾ? ਪ੍ਰੋਫੈਸਰ ਮਨਜੀਤ ਸਿੰਘ,
ਜਿਹੜੇ ਸਿਆਸਤ ਦੇ ਸਟੂਡੈਂਟ ਹੁੰਦੇ ਆ ਇਹਨਾਂ ਨੂੰ ਕੌਣ ਦੱਸਦਾ ਕਿ ਸਿਆਸਤ ਇਸ ਤਰੀਕੇ ਨਾਲ ਕਰਨੀ ਹੈਗੀ ਆ? ਕਿਉਂਕਿ ਤੁਸੀਂ ਸਿਆਸਤ ਪੜ੍ਹਾਉਂਦੇ ਰਹੇ ਹੋ, ਇਹ ਤਾਂ ਬਹੁਤ ਹੀ ਸਿਆਸਤਦਾਨਾਂ ਗਿਰਗਟ ਵਾਂਗੂ ਰੰਗ ਬਲ ਜਾਂਦੇ। ਦੇਖੋ, ਇੱਕ ਤਾਂ ਰੰਗਾਂ ਦੇ ਉੱਤੇ ਮੈਂ ਗੱਲ ਕਰਨੀ ਚਾਹੁੰਦਾ ਕਿਉਂਕਿ ਹੋਲੀ ਦਾ ਤਿਉਹਾਰ ਹੈ। ਮੈਂ ਆਉਣ ਤੋਂ ਪਹਿਲਾਂ ਦੇਖਿਆ ਕਿ ਸਾਡੇ ਜੇ ਤਿਰੰਗੇ ਦੇ ਝੰਡੇ ਦੇ ਰੰਗ ਕਿਵੇਂ ਬਦਲੇ ਓਵਰ ਦਾ ਪੀਰੀਅਡ, ਔਰ ਕਿਵੇਂ ਉਹਦੇ ਅਰਥ ਬਦਲੇ। ਪਹਿਲੀ ਗੱਲ ਤਾਂ ਇਹ ਹੈ ਕਿ ਕਿਸੇ ਵੇਲੇ ਜਿਹੜਾ ਸ਼ੁਰੂਆਤੀ ਝੰਡਾ ਸੀਗਾ ਦੇਸ਼ ਦੇ ਵਿੱਚ ਆਜ਼ਾਦੀ ਤੋਂ ਪਹਿਲਾਂ ਦਾ, ਜਿਹੜਾ 47 ਦੇ ਵਿੱਚ ਅਡੋਪਟ ਕੀਤਾ ਉਦੋਂ ਤੋਂ ਪਹਿਲਾਂ ਦਾ, ਉਹਦੇ ਵਿੱਚ ਲਾਲ ਝੰਡੇ ਦੀ ਪੱਟੀ ਵੀ ਇੱਕ ਝੰਡੇ ਦੇ ਵਿੱਚ ਹੈਗੀ ਹੈ, ਫਿਰ ਹਰਾ ਉੱਪਰ ਆ ਸੈਫਰਨ ਕਿਤੇ ਹੋਰ ਹੈਗਾ, ਫਿਰ ਉਹਦੇ 'ਚ ਚੰਦ ਵੀ ਸੀਗਾ ਹੋਰ ਵੀ ਸੀ। ਮਤਲਬ ਜਿਹੜੀ ਦੇਸ਼ ਦੀ ਯੂਨਿਟੀ ਦਾ ਉਦੋਂ ਉਹ ਰੰਗ ਨੂੰ ਉਹਦੇ ਵਿੱਚ ਰੰਗਾਂ ਨੂੰ ਅਤੇ ਦੇਸ਼ ਦੀ ਯੂਨਿਟੀ ਨੂੰ ਹਿੰਦੂ ਸਿੱਖ ਮੁਸਲਿਮ ਇਸਾਈ ਜੂਸ ਪਾਰਸੀ ਸਾਰਿਆਂ ਦੀ ਇੱਕ ਉਸਨੂੰ ਰਿਪ੍ਰਜੈਂਟ ਕਰਦਿਆਂ ਯੂਨਿਟੀ ਸਟਰੈਂਥ ਇਹ ਸਾਰਾ ਕਰਦਿਆਂ ਉਹ ਝੰਡੇ ਆ। ਫਾਈਨਲੀ ਇੱਕ ਝੰਡਾ ਸੀਗਾ ਜਿਹਦੇ ਵਿੱਚ ਚਰਖਾ ਸੀਗਾ, ਤਿਰੰਗਾ ਇੰਜੀ ਸੀ, ਪਰ ਉਹ 'ਚੋਂ ਚਰਖੇ ਦੀ ਜਗ੍ਹਾ ਅਸ਼ੋਕਾ ਚੱਕਰ ਆ ਕੇ ਉਹ ਜਿਹੜਾ ਕਾਨਸਟੀਚੂਐਂਟ ਅਸੈਂਬਲੀ ਨੇ ਉਹਨੂੰ ਫਾਈਨਲਾਈਜ਼ ਕੀਤਾ, ਜਿਹਦੇ ਤਹਿਤ ਅਸੀਂ ਅੱਜ ਹੈਗੇ ਹਾਂ। ਹੁਣ ਉਹ ਝੰਡਿਆਂ ਦੇ ਵਿੱਚ ਕਿਸੇ ਧਰਮ ਦਾ ਕਿਸੇ ਮਜ਼ਹਬ ਦਾ ਨਾਂ ਨਹੀਂ ਹੈਗਾ। ਜਿਹੜਾ ਸਭ ਤੋਂ ਉੱਪਰ ਦਾ ਸਾਡਾ ਰੰਗ ਆ ਝੰਡੇ ਦਾ, ਜਿਹਦੇ 'ਚ ਦੇਸ਼ ਦੀ, ਕਿਉਂਕਿ ਮੈਂ ਫਿਰ ਆਊਂਗਾ ਇਹ ਤੋਂ ਬਾਅਦ ਗਰੇਵਾਲ ਜੀ ਦੇ, ਜਿਹੜੀ ਉਹਨਾਂ ਨੇ ਸਾਰੀਆਂ ਗੱਲਾਂ ਕਹੀਆਂ, ਉਹ ਹੈਗਾ ਬਹਾਦਰੀ ਦਾ, ਦੇਸ਼ ਭਗਤੀ ਦਾ, ਸਾਰਾ ਕੁਝ ਸੈਕਰੀਫਾਈਸ ਦਾ ਹੈ। ਜਿਹੜਾ ਸੈਫਰਨ ਕਲਰ ਸ਼ਾਂਤੀ ਦਾ ਔਫਕੋਰਸ ਚਿੱਟਾ ਹੈਗਾ, ਅਸ਼ੋਕਾ ਜੀ ਦਾ ਤੁਹਾਨੂੰ ਪਤਾ ਹੀ ਹੈ, ਜਿਹੜਾ ਅਸ਼ੋਕ ਚੱਕਰ ਬਾਰੇ ਮੈਨੂੰ ਕੋਈ ਦੱਸਣ ਦੀ ਲੋੜ ਨਹੀਂ, ਔਰ ਇਸ ਤਰ੍ਹਾਂ ਗ੍ਰੀਨ ਜਿਹੜਾ ਪ੍ਰੋਸਪੈਰਿਟੀ ਦਾ ਆ ਦੇਸ਼ ਦੀ ਦਾ, ਉਹਦੇ 'ਚ ਉਹਨਾਂ ਨੇ ਜਾਣੀ ਓਵਰਆਲ ਜਿਹੜੇ ਸੈਕੂਲਰ ਔਰ ਮੀਨਿੰਗ ਆ, ਜਿਹੜੇ ਸਾਡੇ ਸੰਵਿਧਾਨ ਦੇ ਵਿੱਚ ਵੀ ਅਰਥ ਹੈਗੇ ਆ ਸਾਡੇ ਦੇਸ਼ ਦੀ ਡਾਇਰੈਕਸ਼ਨ ਦੇ, ਉਹ ਝੰਡੇ ਦੇ ਵਿੱਚ ਦੇ ਦਿੱਤੇ, ਉਹ ਰੰਗਾਂ ਦਾ ਮਤਲਬ ਹੈ ਮੈਨੂੰ ਲੱਗਦਾ। ਪਰ ਅੱਜ ਜੇ ਤੁਸੀਂ ਉਹ ਇਕੱਲੇ ਇਕੱਲੇ ਰੰਗ ਨੂੰ ਦੇਖੋ ਅਲੱਗ ਅਲੱਗ, ਤਾਂ ਭਖਵਾਂ ਕਰਨ ਤੋਂ ਲੋਕ ਵੈਸੇ ਹੀ ਅੱਧੇ ਤਾਂ ਡਰਦੇ ਆ, ਘੱਟ ਗਿਣਤੀਆਂ ਬਿਲਕੁਲ ਡਰਦੀਆਂ ਵੀ ਜਦੋਂ ਭਖਵੇਂ ਕਰਨਾ ਵੀ ਇੱਥੇ ਭਖਵਾਂ ਕਰਨ ਹੋ ਰਿਹਾ। ਜਿਹੜੀ ਗਰੇਵਾਲ ਜੀ ਨੇ ਗੱਲ ਕਹੀ ਹੈ ਰਾਸ਼ਟਰਵਾਦ ਵਿਚਾਰਧਾਰਾ, ਸਿੱਧੀ ਤਰ੍ਹਾਂ ਕਹਿਣਾ ਚਾਹੀਦਾ ਕਿ ਹਿੰਦੂ ਰਾਸ਼ਟਰਵਾਦ ਵਿਚਾਰਧਾਰਾ, ਤੁਸੀਂ ਹਿੰਦੂ ਸ਼ਬਦ ਕਿਉਂ ਲਗਾਉਣਾ ਚਾਹੁੰਦੇ ਆ? ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਰਾਸ਼ਟਰਵਾਦ ਇੱਥੇ ਕਿਹੋ ਜਿਹਾ ਰਾਸ਼ਟਰਵਾਦ। ਸਾਡਾ ਇੱਕ ਕਰੰਸੀ ਦਾ ਨੋਟ ਹੈਗਾ 1 ਰੁਪਈਏ ਦਾ, ਉਹਦੇ 'ਤੇ ਕਿੰਨੀਆਂ ਭਾਸ਼ਾਵਾਂ ਦੇਖ ਲਓ, ਤਾਂ ਉਹ ਸਾਰੀਆਂ ਬਰਾਬਰ ਦੀਆਂ ਭਾਸ਼ਾਵਾਂ, ਪੰਜਾਬੀ, ਬੰਗਾਲੀ, ਹਿੰਦੀ, ਮਲਿਆਲੀ, ਤਾਮਿਲ, ਸਾਰੀਆਂ ਬਰਾਬਰ ਦੀਆਂ ਭਾਸ਼ਾਵਾਂ ਆ। ਇੱਥੇ ਕਿੰਨੇ ਰਾਸ਼ਟਰ ਆ ਇਸ ਰਾਸ਼ਟਰ ਦੇ ਵਿੱਚ, ਇਹ ਬਹੁ ਰਾਸ਼ਟਰੀ ਰਾਜ ਹੈਗਾ, ਕਿਹੜੇ ਰਾਸ਼ਟਰਵਾਦੀ ਆ ਤੁਸੀਂ? ਇਹਦਾ ਮਤਲਬ ਇੱਕ ਕਿਸਮ ਦੇ ਲੋਕਾਂ ਨੂੰ ਦੂਜਿਆਂ 'ਤੇ ਥੋਪਣਾ ਚਾਹੁੰਦੇ ਆ? ਫਿਰ ਇਹ ਕਹਿੰਦੇ ਅਸੀਂ ਡੈਮੋਕ੍ਰੇਸੀ ਮਚਿਓਰ ਹੋ ਰਹੀ ਹੈ। ਕਿਵੇਂ ਡੈਮੋਕ੍ਰੇਸੀ? ਮੈਨੂੰ ਤਾਂ ਲੱਗਦਾ ਡੈਮੋਕ੍ਰੇਸੀ ਕਲੈਪਸ ਹੋਣ 'ਤੇ ਪਹੁੰਚੀ ਹੈ। ਉਹਨਾਂ ਨੇ ਬਾਅਦ ਵਿੱਚ ਕਿਹਾ ਸੀ ਡੈਮੋਕ੍ਰੇਸੀ ਮਚਿਓਰ ਹੋ ਰਹੀ ਹੈ, ਪਹਿਲਾਂ ਉਹਨਾਂ ਨੇ ਫੋਰਨ ਦੀ ਗੱਲ ਕੀਤੀ ਆ ਵੀ ਉਦੋਂ ਡੈਮੋਕ੍ਰੇਸੀ ਮਚਿਓਰ ਆ। ਗਰੇਵਾਲ ਜੀ, ਮੈਂ ਸਵਾਲ ਕੀਤਾ ਗਰੇਵਾਲ ਜੀ, ਡੈਮੋਕ੍ਰੇਸੀ, ਹਾਲਾਂਕਿ ਉਹਨਾਂ ਨੇ ਪਹਿਲੀ ਲਾਈਨ ਵਿੱਚ ਕਹਿ ਦਿੱਤਾ ਸੀ ਸਾਡੀ ਡੈਮੋਕ੍ਰੇਸੀ ਇਮੈਚਿਓਰ ਆ। ਸਰ ਜੀ ਨਹੀਂ, ਮੈਂ ਤਾਂ ਇਹ ਕਹਿੰਦਾ ਡੈਮੋਕ੍ਰੇਸੀ ਤਾਂ ਜਿੱਥੇ ਮਚਿਓਰ ਹੋ ਗਈ ਉੱਥੇ ਵੀ ਡਿਕਲਾਈਨ 'ਚ ਆ, ਬੜੇ ਬੁਰੇ ਸੰਕਟ 'ਚ ਆ। ਸਾਡੇ ਤਾਂ ਮਚਿਓਰ ਹੋਈ ਨਹੀਂ, ਮਚਿਓਰ ਹੋਣ ਤੋਂ ਪਹਿਲਾਂ ਹੀ ਡਿਕਲਾਈਨ ਦੇ ਵਿੱਚ ਚਲੇ ਗਈ ਹੈ। ਕਿੰਨੇ ਸਾਲ ਲੱਗਣਗੇ ਸਾਨੂੰ ਮਚਿਓਰ ਹੋਣ ਨੂੰ? ਮੈਂ ਕਿਹਾ ਪੱਕਣ ਨੂੰ ਕਿੰਨੇ ਸਾਲ ਲੱਗਣੇ? ਅਸੀਂ ਕੱਚੇ ਰੰਗਾਂ ਨਾਲ ਹੀ ਖੇਡਦੇ ਪਏ ਹਾਂ। ਜੇ ਪੁੱਠੇ ਪਾਸੇ ਨੂੰ ਚੱਕਰ ਜਿਹੜਾ ਡੈਮੋਕ੍ਰੇਸੀ ਨੂੰ ਅਸੀਂ ਦਿੱਤਾ ਇੱਥੇ, ਅੱਜ ਦੀ ਡੇਟ 'ਚ ਨਾ ਰੁਕਿਆ, ਤਾਂ ਜੋ ਇੰਦਰੇਸ਼ ਕੁਮਾਰ ਇਹ ਦੱਸ ਦੇਣਗੇ, ਇਹਨਾਂ ਦੇ ਬੜੇ ਸੀਨੀਅਰ ਲੀਡਰ ਹੈ, ਨੈਸ਼ਨਲ ਐਗਜ਼ੈਕਟਿਵ ਦੇ, ਨੈਸ਼ਨਲ ਕਮੇਟੀ ਦੇ ਮੈਂਬਰ ਹੈਗੇ ਆਰਐਸਐਸ ਦੇ, ਉਹ ਕਹਿੰਦੇ ਜੀ ਪਾਕਿਸਤਾਨ ਹੋਰ 5-7 ਸਾਲਾਂ 'ਚ ਅਸੀਂ ਨਾਲ ਮਿਲਾ ਲੈਣਾ, ਅਤੇ ਇਹ ਲਾਸਟ ਚੋਣਾਂ ਆ ਦੇਸ਼ ਦੀਆਂ। ਇਹ ਜਿਹੜੇ ਹੋਰ ਵੀ ਇਹਨਾਂ ਦੇ MP ਜਿਹੜੇ ਨਾਲ ਮਿਲ ਮਿਲਾ ਕੇ ਇਹ ਮੈਸੇਜ ਦੇ ਰਿਹਾ, ਇਹਤੋਂ ਬਾਅਦ ਐਤਕੀ ਐਤਕੀ ਬੀਜੇਪੀ ਨੇ ਜਿੱਤ ਜਾਣਾ, ਤੇ ਗਾਹ ਚੋਣਾਂ ਦੀ ਲੋੜ ਨਹੀਂ। ਮਤਲਬ ਡੈਮੋਕ੍ਰੇਸੀ, ਗਰੇਵਾਲ ਸਾਹਿਬ, ਗਰੇਵਾਲ ਸਾਹਿਬ, ਪਾਕਿਸਤਾਨ ਦੀ ਪਛਕਾਰੀ ਚੁੱਕ ਕੇ ਤੁਸੀਂ ਸਭ ਕੁਝ ਖਤਮ ਕਰਨਾ ਚਾਹੁੰਦੇ ਹੋ? ਬੜਾ ਸਿੰਪਲ ਸਵਾਲ ਹੈ। ਇਹ ਇਲਜ਼ਾਮ ਸਾਡੇ ਤੇ ਯੋਜਨਾਬੱਧ ਤਰੀਕੇ ਨਾਲ ਲਗਾਏ ਜਾ ਰਹੇ ਆ। ਦੇਸ਼ ਦੀ ਜਨਤਾ ਉਹਨਾਂ ਇਲਜ਼ਾਮਾਂ ਨੂੰ ਯੋਜਨਾਬੱਧ ਤਰੀਕੇ ਨਾਲ ਕੌਣ ਲਾ ਰਿਹਾ? ਪੋਸਟਰ ਤੁਸੀਂ ਲਾਓ ਸਾਡੇ ਜਵਾਨਾਂ ਦੇ, ਉਹ ਪ੍ਰਚਾਰ ਤੁਸੀਂ ਕਰੋ ਸਾਡੇ ਜਵਾਨਾਂ ਦੇ ਨਾਮ ਤੇ, ਕਿਉਂਕਿ ਤੁਸੀਂ ਹਜੇ ਕਹਿੰਦੇ ਹੋ ਯੋਜਨਾਬੱਧ ਤਰੀਕੇ ਨਾਲ ਲਾਇਆ ਜਾ ਰਿਹਾ। ਅਗਰ ਸੈਨਾ ਜਿਹੜੀ ਸਾਡੀ ਆ ਬਹਾਦਰੀ ਔਰ ਸ਼ੌਰਿਆ ਦਿਖਾਉਂਦੀ ਆ, ਤੇ ਉਹਦੀ ਪ੍ਰਸ਼ੰਸਾ ਕੀਤੀ ਜਾਵੇ ਤਾਂ ਕੋਈ ਨਹੀਂ। ਪ੍ਰਸ਼ੰਸਾ ਕਰੋ ਸੈਨਾ ਦੇ ਰੰਗਾਂ 'ਚ, ਰਾਜਨੀਤੀ ਦੇ ਰੰਗ ਕਿਉਂ ਪਾ ਰਹੇ ਹੋ ਤੁਸੀਂ? ਹਰ ਚੀਜ਼ 'ਚ ਸਬੂਤ ਹੀ ਮੰਗਣਗੇ ਸੈਨਾ ਤੋਂ, ਸੈਨਾ ਤੋਂ ਸਬੂਤ ਕੌਣ ਮੰਗਦਾ? ਇਹੀ ਲੋਕ ਮੰਗਦੇ ਆ, ਤੇ ਇਸ ਕਰਕੇ ਇਹ ਜਿਹੜੇ ਸੈਨਾ ਤੋਂ ਸਬੂਤ ਮੰਗਦੇ ਆ ਲੋਕ, ਹਾਂ ਬਿਲਕੁਲ, ਤੁਹਾਡੇ ਤੋਂ ਮੰਗਦੇ ਪਏ, ਸੈਨਾ ਤੋਂ ਮੰਗਦੇ ਆ। ਮੈਨੂੰ ਲੱਗਦਾ ਤੁਸੀਂ ਇਹਨੂੰ ਵੀ ਮਿਕਸ ਕਰਤਾ, ਲਾਲ ਪੀਲਾ ਸਾਰੇ ਰੰਗ ਮਿਲਾ ਦਿੱਤੇ। ਅਸੀਂ ਕਿਸੇ ਨੂੰ ਮਿਕਸ ਨਹੀਂ ਕੀਤਾ, ਔਰ ਮੈਂ ਇਹ ਸਮਝਦਾ ਕਿ ਸਭ ਤੋਂ ਪਹਿਲਾਂ ਦੇਸ਼ ਨੂੰ ਰੱਖਣਾ ਚਾਹੀਦਾ, ਫਿਰ ਇਹ ਪਾਰਟੀਆਂ ਦੀ ਗੱਲ ਆਉਂਦੀ ਆ, ਇਹ ਵੋਟ ਬੈਂਕ ਦੀ ਰਾਜਨੀਤੀ ਕਰਦੇ ਆ, ਔਰ ਉਸੇ ਤਰ੍ਹਾਂ ਦੇ ਜੋ ਜਿਹਦੇ ਚ ਇਹਨਾਂ ਨੂੰ ਕਾਂਗਰਸ ਦੇਸ਼ ਨੂੰ ਅੱਗੇ ਨਹੀਂ ਰੱਖਦੀ। ਇੱਕ ਮਿੰਟ ਸੁਣੋ, ਗਰੇਵਾਲ ਸਾਹਿਬ ਮੇਰੇ ਸਵਾਲਾਂ ਜਵਾਬ ਦੇ ਦਿਓ ਨਾਲ ਨਾਲ। ਕਾਂਗਰਸ ਦੇਸ਼ ਨੂੰ ਅੱਗੇ ਨਹੀਂ ਰੱਖਦੀ?
ਕਾਂਗਰਸ ਨਾਲ ਹੋਰ ਜਿਹੜੇ ਹੈਗੇ ਕਾਂਗਰਸ ਦੇ ਹਮਾਇਤੀ ਉਹ ਵੀ ਦੇਸ਼ ਨੂੰ ਅੱਗੇ ਨਹੀਂ ਰੱਖਦੇ। ਸੁਣ ਲਓ ਉਹ ਦੇਸ਼ ਵਿਰੋਧੀ ਹੈ, ਸੁਣ ਲਓ ਉਹ ਦੇਸ਼ ਧਰੋਈ ਹੈ, ਕੀ ਹੈਗੇ ਆ ਮੈਨੂੰ ਦੱਸੋ। ਇੱਕੋ ਐਗਜ਼ਾਮਪਲ ਦੇ ਦਿੰਦਾ, ਆਪੇ ਸਮਝ ਆ ਜਾਊਗਾ ਸਾਰੇ ਸਰੋਤਿਆਂ ਨੂੰ ਵੀ ਦਰਸ਼ਕਾਂ ਨੂੰ ਵੀ। ਦੇਖੋ ਜਦੋਂ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ 'ਚ ਨਾਅਰੇ ਲੱਗਦੇ ਆ ਭਾਰਤ ਤੇਰੇ ਟੁਕੜੇ ਹੋਵੇ ਇਨਸ਼ਾ ਅੱਲਾਹ, ਉੱਥੇ ਕਿਹੜੇ ਲੀਡਰ ਜਾਂਦੇ ਆ? ਰਾਹੁਲ ਗਾਂਧੀ ਜਾਂਦੇ ਆ, ਕੇਜਰੀਵਾਲ ਜਾਂਦੇ ਆ, ਔਰ ਕਿਹੜੇ ਸਮਰਥਨ ਦਿੰਦੇ ਆ? ਤੇ ਉਹ ਕੀ ਦੇਸ਼ ਦੇ ਨਾਲ ਖੜੇ ਸੀ ਉਸ ਵੇਲੇ? ਅੱਛਾ, ਪੀਡੀਪੀ ਦੇਸ਼ ਧਰੋਈ ਆ ਕਿ ਦੇਸ਼ ਦੇ ਨਾਲ? ਅਸੀਂ ਉਹ ਸਾਡੀ ਕੋਸ਼ਿਸ਼ ਸੀਗੀ ਕਿ ਕਸ਼ਮੀਰ ਦੇ ਅੰਦਰ ਸ਼ਾਂਤੀ। ਸਵਾਲ ਬੜਾ ਸਿੰਪਲ ਹੈ ਗਰੇਵਾਲ ਸਾਹਿਬ, ਸਵਾਲ ਬੜਾ ਸਿੰਪਲ ਹੈ। ਦੇਖੋ ਪੀਡੀਪੀ ਦੇਸ਼ ਦੇ ਹਿੱਤ ਵਿੱਚ ਹੈ? ਨਹੀਂ, ਪੀਡੀਪੀ ਦੀ ਵਿਚਾਰਧਾਰਾ ਠੀਕ ਨਹੀਂ ਹੈ। ਪਰ ਪੀਡੀਪੀ ਦੇਸ਼ ਵਿਰੋਧੀ ਹੈ, ਪਰ ਪੀਡੀਪੀ ਦੇਸ਼ ਧਰੋਈ ਹੈ? ਪਰ ਉਸ ਮੈਨੂੰ ਥੋੜਾ ਕਲੀਅਰ ਕਰ ਦਿਓ। ਜਦੋਂ ਮਰਜ਼ੀ ਮੁੱਠੀ ਭਰ ਕੇ ਤੁਸੀਂ ਰੰਗ ਸੁੱਟਦਾ ਨਾ, ਇਦਾਂ ਨਹੀਂ ਚੱਲੂਗਾ। ਜਿਹੜੀ ਉਹ ਵਿਚਾਰਧਾਰਾ ਪੀਡੀਪੀ ਦੀ ਹੈ, ਪੀਡੀਪੀ ਦੀ ਵਿਚਾਰਧਾਰਾ ਦੇਸ਼ ਵਿਰੋਧੀ ਵਿਚਾਰਧਾਰਾ, ਇਸੇ ਕਰਕੇ ਅਸੀਂ ਅਲੱਗ ਹੋਏ ਆ, ਇਸੇ ਕਰਕੇ ਅਲੱਗ ਹੋਏ। ਇਹਦਾ ਮਤਲਬ ਉਨੀ ਦੇਰ ਤੱਕ ਬੀਜੇਪੀ ਵੀ ਦੇਸ਼ ਵਿਰੋਧੀ ਸੀ? ਨਹੀਂ, ਪੀਡੀਪੀ ਦੇ ਨਾਲ ਰਹਿ ਕੇ ਸਾਡੀ ਕੋਸ਼ਿਸ਼ ਸੀ ਕਿ ਕਿਸੇ ਤਰ੍ਹਾਂ ਵੈਲੀ ਦੇ ਅੰਦਰ ਡੈਮੋਕ੍ਰੇਸੀ ਸਥਾਪਿਤ ਹੋਵੇ। ਔਰ ਡੈਮੋਕ੍ਰੇਸੀ ਜਿਹੜੀ ਸਿਆਸਤ ਤੁਸੀਂ ਕਰੋ ਉਹ ਤਾਂ ਬਹੁਤ ਵਧੀਆ, ਜੇ ਕੋਈ ਹੋਰ ਕਰੇ ਉਹ ਦੇਸ਼ ਵਿਰੋਧੀ ਹੈ। ਅਸੀਂ ਕਿਸੇ ਨੂੰ, ਕੋਈ ਮੁਸਲਿਮ ਲੀਗ ਨਾਲ ਵੀ ਕਾਂਗਰਸ ਸਮਝੌਤਾ ਕਰਦੀ ਹੈ, ਅਸੀਂ ਕਹੋ ਕਹਿੰਦੇ ਦੇਸ਼ ਵਿਰੋਧੀ ਹੈ। ਪਰ ਜਿਹੜੇ ਆਹ ਕਾਰਵਾਈਆਂ ਉਹ ਕਰਦੇ ਆ, ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਜਾ ਕੇ ਨਹੀਂ ਕਰਨੀਆਂ ਚਾਹੀਦੀਆਂ। ਠੀਕ ਹੈ, ਕੇਵਲ ਢਿੰਗਰਾ ਸਾਹਿਬ, ਤੁਸੀਂ ਜਿੰਨੀਆਂ ਵੀ ਕੰਮ ਕੀਤੇ ਆ, ਤੁਸੀਂ ਦੇਸ਼ ਵਿਰੋਧੀ ਤਾਕਤਾਂ ਨਾਲ ਮਿਲ ਕੇ ਕੰਮ ਕੀਤੇ ਆ, ਚਾਹੇ ਇਹ JNU ਦੀ ਗੱਲ ਕਰਨ, ਮੈਂ ਤਾਂ ਇਸ ਤੋਂ ਅੱਗੇ ਜਾਊਂਗਾ ਥੋੜ੍ਹਾ ਜਿਹਾ। ਤੁਸੀਂ ਸਿੱਖਿਆ ਸੰਸਥਾਵਾਂ ਦੇ ਵਿੱਚ ਤੁਸੀਂ ਸਾਰਿਆਂ ਨੇ ਕਿਸੇ ਨਾ ਕਿਸੇ ਤਰੀਕੇ ਇੰਟਰਵੀਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਦੇਖੋ ਅਸੀਂ ਕੋਈ ਕਿਸੇ ਦੇ ਵਿੱਚ ਇੰਟਰਵੀਨ ਨਹੀਂ ਕੀਤਾ। ਵੈਸੇ ਤਾਂ ਕੌਨਸਟੀਟਿਊਸ਼ਨ ਜਿੱਥੇ ਹੈਗਾ ਉਹ 4-4.5 ਸਾਲ, ਪੌਣੇ 5 ਸਾਲ ਹੋ ਗਏ ਇਸ ਸਰਕਾਰ ਨੂੰ। ਇਹਨਾਂ ਨੂੰ ਇਹ ਦੱਸਣਾ ਚਾਹੀਦਾ ਕਿ ਜਿਸ ਟਾਈਮ 'ਤੇ 2014 ਤੋਂ ਪਹਿਲਾਂ ਮੋਦੀ ਜੀ ਕੀ ਬੋਲਦੇ ਸੀ ਸਾਰੀ ਜਗ੍ਹਾ ਦੇ ਉੱਤੇ, ਔਰ ਅੱਜ ਕੀ 5 ਸਾਲਾਂ ਦੇ ਵਿੱਚ ਕੀਤਾ ਗੀ। ਉਹਦੇ ਵਿੱਚ ਤੁਸੀਂ ਇਹ ਦੇਖੋ, CBI ਦਾ ਦੁਰਉਪਯੋਗ ਇਸ ਸਰਕਾਰ ਨੇ ਕੀਤਾ, RBI ਦਾ ਦੁਰਉਪਯੋਗ ਇਸ ਸਰਕਾਰ ਨੇ ਕੀਤਾ, ਕੋਰਟ ਨੇ ਟਿੱਪਣੀ ਕੀਤੀ ਸੀ ਭੁੱਲ ਗਿਆ ਲਗਾ। ਹੁਣ ਇੱਕ ਮਿੰਟ ਨਾ ਪਹਿਲਾਂ ਇਹਨਾਂ ਦੀ ਚਰਚਾ ਹੋ ਜਾਏ, ਕਿਉਂਕਿ ਇਹਨਾਂ ਦੀ ਸਰਕਾਰ ਹੈ, ਸਾਡੀ ਸਰਕਾਰ ਜਿਸ ਟਾਈਮ ਸੀਗੀ, ਤੁਸੀਂ ਸਾਡੇ ਕੋਲੋਂ ਸਵਾਲ ਪੁੱਛਦੇ ਸੀ, ਅਸੀਂ ਜਵਾਬ ਦਿੰਦੇ ਸੀਗੇ, ਲੇਕਿਨ ਅੱਜ ਦੇ ਸਵਾਲ ਇਹਨਾਂ ਕੋਲੋਂ ਕਰਨੇ ਚਾਹੀਦੇ ਆ। ਇਹਦਾ ਮਤਲਬ ਕਿ ਤੇਗੜਾ ਸਾਹਿਬ, ਤੇਗੜਾ ਸਾਹਿਬ, ਸਵਾਲ ਬੜਾ ਸਿੰਪਲ ਹੈ। ਹਾਂਜੀ, ਤੁਹਾਡੇ ਰੰਗ ਇਹਨਾਂ ਨੇ ਚੋਰੀ ਕਰ ਲਏ? ਨਹੀਂ, ਡੈਮੋਕ੍ਰੇਟਿਕ ਰਾਈਟ ਸੀ ਇੱਕ CBI ਦੇ ਚੀਫ ਨੂੰ ਵੀ ਬੋਲਣ ਦਾ, ਲੇਕਿਨ ਇਹਨਾਂ ਦੇ ਉੱਤੇ ਰਾਤ ਨੂੰ 2 ਵਜੇ CBI ਦੇ ਚੀਫ ਬਦਲੇ ਗਏ। ਮੈਂ ਗੱਲ ਸੁਣੋ ਨਾ, ਤੁਸੀਂ ਪਹਿਲਾਂ ਇੱਕ ਗੱਲ ਸੁਣੋ, ਪਹਿਲਾਂ ਸਮਝੋ ਇਸ ਗੱਲ ਨੂੰ। ਜਿਹੜੇ ਸਾਡੇ ਟਾਈਮ ਦੇ ਉੱਤੇ CBI ਦਾ ਇੱਕ ਹੈੱਡ ਸੀਗਾ, ਉਹ ਖੁਦ ਆਪਣੇ ਆਪ ਨੂੰ ਮੀਡੀਆ ਦੇ ਰਾਹੀਂ ਬੋਲ ਰਿਹਾ ਸੀਗਾ ਕਿ ਮੈਂ CBI ਦਾ ਤੋਤਾ ਹੈ, ਇਹ ਆਪਣੇ ਆਪ ਕਹਿ ਰਿਹਾ ਸੀਗਾ, ਕਿਉਂਕਿ ਉਹਨੂੰ ਕਾਂਗਰਸ ਨੇ ਨਹੀਂ ਕਿਹਾ ਸੀ ਵੀ ਤੂੰ ਬੋਲ, ਉਹ ਆਪਣੇ ਆਪ ਬੋਲ ਰਿਹਾ ਸੀ। ਉਹਨੂੰ ਡੈਮੋਕ੍ਰੇਟਿਕ ਰਾਈਟ ਬਣ ਗਿਆ ਉਹਦਾ ਕਿ ਮੈਂ ਕਿਸਦਾ ਪਿੱਛੋਂ ਦੀ ਆਗੂ ਸੀਗਾ, ਕਿਸਦਾ ਨਹੀਂ ਸੀਗਾ, ਇਹ ਇੱਕ ਜਾਂਚ ਦਾ ਵਿਸ਼ੇ ਸੀਗਾ। ਇਹਨਾਂ ਨੂੰ ਜਾਂਚ ਕਰ ਲੈਣੀ ਚਾਹੀਦੀ ਸੀਗੀ ਉਸ 'ਤੇ ਕਿ ਉਹ ਬੰਦਾ ਕਿਹਦਾ ਸੀਗਾ, ਲੇਕਿਨ ਇਹਨਾਂ ਨੇ ਨਹੀਂ ਕੀਤੀ, ਕਿਉਂਕਿ ਉਹ ਬੰਦਾ ਕਿਸਦਾ ਸੀ ਉਹ ਪਤਾ ਨਹੀਂ। ਲੇਕਿਨ ਜਹਾਂ ਤੱਕ ਜਿੱਥੇ ਤੱਕ ਹੁਣ ਹੋਇਆ, ਰਾਤ ਨੂੰ 2 ਵਜੇ CBI ਦੇ ਜਿਹੜੇ ਚੀਫ ਸੀਗੇ ਉਹਨਾਂ ਦੀ ਟ੍ਰਾਂਸਫਰ ਕਿਸਨੇ ਕੀਤੀ, ਆਹ ਸਾਰੀ ਗੱਲ ਕਲੈਰਿਟੀ ਦੇ ਵਿੱਚ ਆਉਂਦੀ ਹੈ। CBI ਦਾ ਦੁਰਉਪਯੋਗ, RBI ਦਾ ਦੁਰਉਪਯੋਗ, ਕੈਗ ਦਾ ਦੁਰਉਪਯੋਗ, RTI ਦਾ ਦੁਰਉਪਯੋਗ, ਔਰ ਜਿੰਨੀ ਸਾਰੀ ਇੰਸਟੀਟਿਊਸ਼ਨ ਹੈ, 4 ਜੱਜਾਂ ਨੂੰ ਆ ਕੇ ਇਹ ਕਹਿਣਾ ਪਿਆ ਕਿ ਸਾਡਾ ਸੰਵਿਧਾਨ ਖਤਰੇ ਵਿੱਚ ਹੈ। ਇਹ ਕਿਹਨੂੰ ਕਹਿਣਾ ਪਿਆ? 4 ਸੁਪਰੀਮ ਕੋਰਟ ਦੇ ਜੱਜਾਂ, ਕਿਆ ਉਹਦੇ ਤੇ ਵੀ ਸਾਡਾ ਜ਼ੋਰ ਸੀਗਾ? ਸੁਪਰੀਮ ਕੋਰਟ ਦੇ ਜੱਜ ਜਦੋਂ ਇਹ ਕਹਿੰਦੇ ਨੇ, ਤੇ ਉਸ ਤੋਂ ਬਾਅਦ ਇਹ ਕਲੈਰਿਟੀ ਹੋ ਜਾਂਦੀ ਹੈ ਕਿ ਕਿਹੜੀ ਸਰਕਾਰ ਕਿਸ ਤਰ੍ਹਾਂ ਕੰਮ ਕਰ ਰਹੀ ਹੈ, ਔਰ 5 ਸਾਲ ਕਿੱਦਾਂ ਇੰਸਟੀਟਿਊਸ਼ਨਾਂ ਨੂੰ ਬਰਬਾਦ ਕੀਤਾ, ਕਿੱਦਾਂ ਰੰਗ ਮਿਲਾ ਮਿਲਾ ਕੇ ਸਾਰੇ ਰੰਗਾਂ ਨੂੰ ਆਪਸ ਦੇ ਵਿੱਚ ਇਹਨਾਂ ਨੇ ਮਿਲਾਇਆ, ਔਰ ਰਾਸ਼ਟਰਵਾਦ ਦੀ ਦੁਹਾਈ ਦੇਣ ਲੱਗ ਗਏ, ਰਾਸ਼ਟਰਵਾਦ ਦੀਆਂ ਗੱਲਾਂ ਕਰਨ ਲੱਗ ਗਏ। PDP ਦੇ ਨਾਲ ਮਿਲ ਕੇ 4 ਸਾਲ ਝੰਡੇ ਫਿਰਾਉਂਦੇ ਰਹੇ ਪਾਕਿਸਤਾਨ ਦੇ ਉੱਥੇ, ਉਹ ਤਦ ਤੱਕ ਕੁਝ ਬੋਲੇ ਨਹੀਂ, 4 ਸਾਲਾਂ ਬਾਅਦ ਇਹਨਾਂ ਨੂੰ ਯਾਦ ਆ ਗਿਆ ਕਿ ਉੱਥੇ ਗਲਤ ਹੋਇਆ। ਤੁਹਾਡੀ ਕੋਈ ਸਾਂਝ ਨਹੀਂ? ਉਮਰ ਅਬਦੁੱਲਾ ਨੇ ਪਾਕਿਸਤਾਨ ਦੇ ਝੰਡੇ ਨਹੀਂ ਲੜਾਏ, PDP ਨੇ ਲੜਾਏ, ਔਰ BJP ਦਾ ਉਪ ਮੁੱਖ ਮੰਤਰੀ ਦੇਖ ਰਿਹਾ ਸੀ ਝੰਡੇ ਲਹਿਰ ਰਹੇ। ਦੇਸ਼ ਵਿਰੋਧੀ ਹੈ। ਤੁਸੀਂ ਇਹ ਦੇਖੋ ਨਾ, PDP ਦਾ ਜਦੋਂ ਮੁੱਖ ਮੰਤਰੀ ਦੇ ਅੰਡਰ ਝੰਡੇ ਲਹਿਰ ਰਹੇ ਸੀਗੇ, ਤੇ ਡਿਪਟੀ ਮੁੱਖ ਮੰਤਰੀ ਜਿਹੜਾ BJP ਦਾ ਸੀ ਉੱਤੇ, ਉਹ 4 ਸਾਲ ਕੀ ਕਰਦਾ ਰਿਹਾ?
ਉਹਨੂੰ 4 ਸਾਲ ਸ਼ਰਮ ਨਹੀਂ ਆਈ ਵੀ ਝੰਡੇ ਲਹਿਰ ਰਹੇ ਨੇ ਜੰਮੂ ਕਸ਼ਮੀਰ ਦਾ ਸੀ ਜੰਮੂ ਕਸ਼ਮੀਰ ਤੇ ਤੁਹਾਨੂੰ ਦੇਸ਼ ਹਿੱਤ ਵਾਲੀ ਪਾਰਟੀ ਕਿਹੜੀ ਲੱਗਦੀ ਹੈ ਤੁਹਾਨੂੰ ਮੈਂ ਇੱਕ ਚੀਜ਼ ਦੱਸਣਾ ਚਾਹੁੰਦਾ ਸਿੰਪਲ ਸਵਾਲ ਕਰ ਲੈਣਾ ਸਿੰਪਲ ਸਵਾਲ ਕਰ ਲੈ ਮੈਂ ਮੋਦੀ ਦਾ ਇੱਕ ਵਰਡ ਸੀਗਾ ਮੈਂ ਸਿਰਫ ਇੰਨੀ ਗੱਲ ਕਰਕੇ ਬੰਦ ਕਰੂੰ ਰਾਸ਼ਟਰਵਾਦ ਤੇ ਮੈਂ ਬੋਲਣਾ ਨਹੀਂ ਚਾਹੁੰਦਾ ਮੈਂ ਸਿਰਫ ਇੱਕ ਗੱਲ ਕਰਨਾ ਚਾਹੁੰਦਾ ਜੰਮੂ ਕਸ਼ਮੀਰ ਚ ਤੁਹਾਨੂੰ ਕਿਹੜੀ ਪਾਰਟੀ ਚੰਗੀ ਲੱਗਦੀ ਕਿਹੜੀ ਸਿਆਸਤ ਚੰਗੀ ਲੱਗਦੀ ਹੈ ਗੱਲ ਖਤਮ ਬਸ ਮੈਂ ਸਿਰਫ ਬੀਜੇਪੀ ਤੇ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਬੀਜੇਪੀ ਦੇ ਕਹਿਣੇ ਆਉਦੇ ਬਾਰੇ ਔਰ ਜੰਮੂ ਕਸ਼ਮੀਰ ਦੇ ਬਾਰੇ ਹੀ ਕਹਿਣਾ ਚਾਹੁੰਦਾ ਕਿ ਇਹਨਾਂ ਨੇ ਇੱਕ ਵਾਅਦਾ ਕੀਤਾ ਸੀ ਧਾਰਾ 370 ਹਟਾ ਦੇਣਗੇ ਕੀ 5 ਸਾਲਾਂ ਵਿੱਚ ਹਟਾਤੀ ਇਹਨਾਂ ਨੂੰ 35 ਇਹਨਾਂ ਨੇ ਹਟਾਤੀ ਇਹਨਾਂ ਨੂੰ ਦੱਸਣਾ ਚਾਹੀਦਾ ਅੱਜ ਇਹਨਾਂ ਦਾ ਮੁੱਦਾ ਹੈ ਇਹਨਾਂ ਨੂੰ ਇਹ ਪੁੱਛਣਾ ਚਾਹੀਦਾ ਹੈ ਕਿ ਰਾਜ ਦੇ 370 ਹਟਾਉਂਦੇ ਕਿੱਥੇ ਕਾਂਗਰਸ ਦੇ ਹੱਕ ਵਿੱਚ ਕਿੱਥੇ ਬਰਬਾਦ ਕੀਤਾ ਕਾਂਗਰਸ ਦੇ ਹੱਕ ਵਿੱਚ ਧਾਰਾ 370 ਹਟਾਉਂਦੇ ਮੈਂ ਤਾਂ ਇਹ ਗੱਲ ਕਹਿ ਰਿਹਾ ਤੁਹਾਨੂੰ ਜਿਹੜੇ ਜਿਹੜੇ ਬੰਦੇ ਆਪਣਾ ਸੰਕਲਪ ਪੱਤਰ ਪਾਣੀ ਦੇ ਵਿੱਚ ਜਾਲ ਲੈ ਕੇ ਤੁਸੀਂ ਇਸ ਹੱਕ ਵਿੱਚੋਂ ਕਿ ਨਹੀਂ ਕੇਪੀ ਸਿੰਘ ਜੀ ਮੈਂ ਇੱਕ ਗੱਲ ਮੇਰੀ ਮੇਰਾ ਦੀ ਗੱਲ ਤੁਸੀਂ ਕੋਈ ਮੇਰਾ ਵਿਚਾਰ ਤਦ ਆਂਦਾ ਜਦੋਂ ਇੱਕ ਆਦਮੀ ਆਪਣਾ ਸੰਕਲਪ ਪੱਤਰ ਮੈਨੀਫੈਸਟੋ ਨਹੀਂ ਸੰਕਲਪ ਪੱਤਰ ਪਾਣੀ ਵਿੱਚ ਜਲ ਲੈ ਕੇ ਸੰਕਲਪ ਪੱਤਰ ਬਣਾਉਂਦੇ ਆ ਔਰ ਆਹ ਗੱਲ ਕਹਿੰਦੇ ਆ ਸਾਡਾ ਜਿਹੜਾ ਸੰਕਲਪ ਹੈ ਇਹ ਜਲ ਲੈ ਕੇ ਰਾਮ ਦੇ ਸਾਹਮਣੇ ਲਿੱਤਾ ਗਿਆ ਤੁਹਾਡਾ ਸੰਕਲਪ ਸੀਗਾ ਆਹ ਜਿਹੜਾ ਅਸੀਂ 370 ਵੀ ਹਟਾ ਦੇਾਂਗੇ 35 ਵੀ ਹਟਾ ਦੇਾਂਗੇ ਤੁਹਾਡਾ ਸੰਕਲਪ ਸੀਗਾ ਕਿ ਬੀਜੇਪੀ ਇਹ ਜਨੇਊ ਕਹੂਗੀ ਜਨੇਊ ਪਾਣਾ ਮੈਂ ਕਹਿੰਦਾ ਤੁਹਾਡਾ ਸੰਕਲਪ ਇਹ ਸੀਗਾ ਬੀਜੇਪੀ ਜੇ ਕਹੂਗੀ ਅਸੀਂ ਕਿਸੇ ਧਾਰਮਿਕ ਯਾਤਰਾ ਜਾਣਾ ਤੁਸੀਂ ਵੀ ਤੁਰ ਪੈਣਾ ਦੇਖੋ ਤੁਹਾਡਾ ਸੰਕਲਪ ਇਹ ਕਹਿੰਦਾ ਕੇਪੀ ਸਿੰਘ ਜੀ ਸਾਨੂੰ ਬੀਜੇਪੀ ਦੇ ਨਾਲ ਜਿੰਨੇ ਮਰਜ਼ੀ ਰੰਗ ਮਿਲਾਉਣ ਦੀ ਕੋਸ਼ਿਸ਼ ਕਰਨ ਲੇਕਿਨ ਕਾਂਗਰਸ ਦੀ ਵਿਚਾਰਧਾਰਾ ਆਪਦੀ ਰਹਿ ਗਈ ਹੈ ਕਿ ਨਹੀਂ ਕਿਹੜੀ ਪੱਛਕਾਰੀ ਦੇਸ਼ ਦਾ ਮੂਡ ਤੈਅ ਕਰ ਰਹੀ ਹੈ ਬੰਸ ਸਿੰਘ ਬਰਾੜ ਹੋਰਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਸਵਾਲ ਬਹੁਤ ਸਾਰੇ ਹੈਗੇ ਆ ਇਹ ਸਿਆਸਤ ਹੈ ਜਿਹੜੀ ਆਪਸ ਵਿੱਚ ਇੰਨਾ ਕੁ ਰਲ ਮਿਲ ਗਈ ਹੈਗੀ ਪਤਾ ਨਹੀਂ ਲੱਗਦਾ ਕਿ ਕਹਿੰਦੀ ਵਿਚਾਰਧਾਰਾ ਕਿਹੜੀ ਹੈਗੀ ਆ ਰੰਗ ਮਿਕਸ ਜੇ ਹੋ ਗਿਆ ਬ੍ਰੇਕ ਤੋਂ ਵਾਪਸ ਆ ਰਹੇ ਰਾਜਨੀਤੀ ਦੇ ਰੋਜ਼ ਬਲ ਦੇ ਰੰਗਾਂ ਨੇ ਆਵਾਮ ਅੱਗੇ ਕਿਹੜਾ ਸੰਕਟ ਖੜਾ ਕੀਤਾ ਬੰਸ ਸਿੰਘ ਬਰਾੜ ਸਾਹਿਬ ਜੀ ਜੀ ਮੈਂ ਇੱਕ ਸਵਾਲ ਛੱਡ ਕੇ ਗਿਆ ਸੀਗਾ ਕਿਹੜੀ ਪੱਚਕਾਰੀ ਹੈ ਦੇਸ਼ ਦਾ ਮੂਡ ਤੈਅ ਕਰ ਰਹੀ ਹੈ ਮੈਂ ਉਸ ਪੱਚਕਾਰੀ ਦੇ ਥੋੜ੍ਹੀਆਂ ਉਦਾਹਰਨਾਂ ਵੀ ਤੁਹਾਨੂੰ ਦੇ ਦੇਣਾ ਚਾਹੁੰਦਾ ਮੀਡੀਆ ਸੋਸ਼ਲ ਮੀਡੀਆ ਸਾਡੀ ਸਿਆਸਤ ਸਾਡੀਆਂ ਜਥੇਬੰਦੀਆਂ ਸਾਡੇ ਸਮਾਜ ਸੇਵਕ ਸਾਡੇ ਹੋਰ ਜਿਹੜੇ ਕਈ ਦਲ ਹੈਗੇ ਆ ਈਵਨ ਕਿ ਜਿਹੜੀ ਵੱਖਰੀ ਵਿਚਾਰਧਾਰਾ ਵਾਲੇ ਕਈ ਆਗੂ ਹੈਗੇ ਆ ਚਾਹੇ ਜੰਮੂ ਕਸ਼ਮੀਰ ਦੇ ਹੋਣ ਚਾਹੇ ਉਹ ਬੰਗਾਲ ਦੇ ਹੋਣ ਇਹਨਾਂ ਸਾਰਿਆਂ ਨੂੰ ਮਿਲਾ ਕੇ ਕਿਹੜੀ ਪੱਚਕਾਰੀ ਹੈ ਜਿਹੜੀ ਉਹ ਦੇਸ਼ ਦਾ ਮੂਡ ਤੈਅ ਕਰਨ ਵਿੱਚ ਲੱਗੀ ਹੋਈ ਹੈ ਜਿਹਦੇ ਕੋਲ ਪੱਚਕਾਰੀ ਵੱਡੀ ਮੈਨੂੰ ਉਹ ਵੀ ਦੱਸ ਦਿਓ ਜਾਂ ਕੋਈ ਛੋਟੀ ਮੈਨੂੰ ਉਹ ਵੀ ਦੱਸ ਦਿਓ ਦੇਖੋ ਜੀ ਮੈਂ ਇਹ ਤਾਂ ਮੁਸ਼ਕਲ ਹੈ ਡਿਫਾਈਨ ਕਰਨਾ ਵੀ ਕਿਹਦੇ ਕੋਲ ਵੱਡੇ ਕਿਹਦੇ ਕੋਲ ਛੋਟੀ ਦਾ ਮਾਸੂਸ ਲੋਕ ਜਿਹੜੇ ਆ ਲੋਕ ਹੀ ਵੱਡੇ ਆ ਉਹਨਾਂ ਕੋਲ ਸਭ ਤੋਂ ਵੱਡੀ ਪੱਚਕਾਰੀ ਤਾਂ ਉਹਨਾਂ ਦੀ ਉਹਨਾਂ ਨੇ ਰੰਗ ਤੈਅ ਕਰਨਾ ਪਰ ਇਹੀ ਸਾਡੀ ਇੰਡੀਅਨ ਡੈਮੋਕ੍ਰੇਸੀ ਦੀ ਖੂਬਸੂਰਤੀ ਇਹ ਹੈ ਕਿ ਸਾਡੇ ਰੰਗ ਬਿਰੰਗੇ ਪੱਚਕਾਰੀਆਂ ਸਾਡੇ ਕੋਲ ਬਹੁਤ ਹੈ ਕੋਈ ਬਣਦੀਆਂ ਕੋਈ ਟੁੱਟਦੀਆਂ ਇਹ ਪੋਜ਼ਿਟਿਵ ਵੀ ਹੈ ਅਤੇ ਕਈ ਇਹ ਨੈਗੇਟਿਵ ਚੀਜ਼ਾਂ ਵੀ ਆ ਰਹੀਆਂ ਜਿਹੜੀਆਂ ਕਾਰਪੋਰੇਟ ਸੈਕਟਰ ਰਾਹੀਂ ਸਿੱਧਾ ਡਾਇਰੈਕਟ ਦਖਲ ਆਉਣਾ ਪੈਸਾ ਆਉਣਾ ਕਾਰਪੋਰੇਟ ਹਰ ਥਾਂ ਦੇ ਉੱਤੇ ਵਰ ਜਾਣਾ ਉਹਨਾਂ ਨੇ ਜਨਤਾ ਤੋਂ ਬਾਅਦ ਕਾਰਪੋਰੇਟ ਦੀ ਪੱਚਕਾਰੀ ਸਭ ਤੋਂ ਵੱਡੀ ਹੈ ਇਹਦਾ ਮਤਲਬ ਇਹੀ ਅੱਜ ਦੀ ਸਿਚੁਏਸ਼ਨ 'ਚ ਬੜੀ ਤਾਕਤ ਆ ਉਹਨਾਂ ਦੀ ਔਰ ਇਹ ਪੋਲੀਟੀਕਲ ਪਾਰਟੀਆਂ ਜਿਹੜੀਆਂ ਖਾਸ ਤੌਰ 'ਤੇ ਵੱਡੀਆਂ ਪਾਰਟੀਆਂ ਉਹਨਾਂ ਨੂੰ ਵਿੱਚ ਕਾਫੀ ਪੈਨੀਟੇਸ਼ਨ ਉਹਨਾਂ ਦੀ ਹੋ ਰਹੀ ਹੈ ਇਹ ਮਾੜੀ ਗੱਲ ਹੈ ਜਿਹਦੇ ਕਰਕੇ ਅੱਜ ਜਿਹੜੀਆਂ ਅੱਛੀਆਂ ਡੈਮੋਕ੍ਰੇਟਿਕ ਪਾਰਟੀਆਂ ਜਿਹੜੀਆਂ ਦੇਸ਼ ਭਗਤ ਲੋਕ ਆ ਜਿਹੜੇ ਅੱਛੇ ਲੋਕ ਹੈ ਕਿਸਾਨਾਂ ਦੀ ਅਗਵਾਈ ਕਰਦੇ ਮਜ਼ਦੂਰਾਂ ਦੀ ਅਗਵਾਈ ਕਰਦੇ ਆ ਆਮ ਲੋਕਾਂ ਦੀ ਅਗਵਾਈ ਕਰਦੇ ਆ ਡੈਮੋਕ੍ਰੇਸੀ ਦੀ ਉਹਨਾਂ ਜਿਤਨਾ ਔਖਾ ਹੋ ਗਿਆ ਪੈਸਾ ਹੀ ਹੈ ਨਹੀਂ ਉਹਨਾਂ ਕੋਲ ਪੈਸਾ ਸਿੱਧਾ ਉੱਤੋਂ ਆਉਂਦਾ ਅਰਬਾਂ ਰੁਪਈਏ 20-20 ਕਰੋੜ ਰੁਪਈਏ ਇੱਕ ਪਾਰਲੀਮੈਂਟ ਸੀਟ 'ਤੇ ਕਹਿੰਦੇ 70 ਲੱਖ ਰੁਪਈਆ ਲੱਗਦੇ 70-70 ਕਰੋੜ ਰੁਪਈਆ ਇਹ ਬੜੀ ਬੜੀ ਮਾੜੀ ਗੱਲ ਜਿਹੜੀ ਇਹਦੇ 'ਚ ਆਈ ਹੈ ਇਹ ਇਟ ਹੈਜ਼ ਟੂ ਬੀ ਫਾਈਟਡ ਆਊਟ ਮੈਂ 2-3 ਗੱਲਾਂ ਹੋਰ ਕਰਨੀਆਂ ਜੀ ਇਹ ਤਾਂ ਗਰੇਵਾਲ ਸਾਹਿਬ ਨੇ ਇਹ RSS ਦਾ ਜਿਹੜਾ ਇੱਕ ਏਜੰਡਾ ਤੈਅ ਹੈ ਨਾ ਸਾਰੇ ਹਿੰਦੁਸਤਾਨ 'ਚ ਇੱਕ ਇਹਨਾਂ ਨੇ ਬੜਾ ਫੋਰਸਫੁਲ ਅਟੈਕ ਕੀਤਾ ਯੂਨੀਵਰਸਿਟੀਆਂ 'ਤੇ ਬਹੁਤ ਸਾਰੀਆਂ ਗੱਲਾਂ ਤਾਂ ਇਹ ਕੇਵਲ ਜੀ ਨੇ ਇਹਨਾਂ ਨੇ ਕਹੀਆਂ ਮੈਂ ਸਹਿਮਤ ਇਹਨਾਂ ਨਾਲ ਜੁਡੀਸ਼ੀਅਰੀ ਤੋਂ ਲੈ ਕੇ ਕੋਈ ਵੀ ਕੋਨਸਟੀਟਿਊਸ਼ਨ ਜਿਹੜਾ ਇੰਸਟੀਟਿਊਸ਼ਨ ਛੱਡਿਆ ਨਹੀਂ ਇਹਨਾਂ ਨੇ ਠੀਕ ਹੈ ਕਾਂਗਰਸ ਨੇ ਲੰਮੇ ਰਾਜ ਦੇ ਉੱਤੇ ਗਲਤੀਆਂ ਕੀਤੀਆਂ ਨੋ ਡਾਊਟ ਪਰ ਜੋ ਇਹਨਾਂ ਨੇ ਪੌਣੇ 5 ਸਾਲਾਂ 'ਚ ਰਿਕਾਰਡ ਤੋੜ 'ਤੇ ਹੈ ਇਹ ਦੁਨੀਆ 'ਚ ਨਹੀਂ ਮਿਲਦਾ ਜੋ ਡੈਮੋਕ੍ਰੇਸੀ ਦੇ ਉੱਤੇ ਜੋ ਸੈਕੂਲਰਿਜ਼ਮ ਦੇ ਉੱਤੇ ਜੋ ਇਹਨਾਂ ਦਾ ਧੱਬੇ ਲਾਏ ਹੈ ਦੇਸ਼ ਭਗਤੀ ਦੇ ਸਵਾਲ ਦੇ ਉੱਤੇ ਅੱਜ ਤੱਕ ਹਿੰਦੁਸਤਾਨ ਦੇ ਇਤਿਹਾਸ 'ਚ ਨਾ ਮਿਲਿਆ ਅਤੇ ਨਾ ਮਿਲੂੰਗਾ ਇਹਨਾਂ ਨੇ ਵਿਚਾਰਧਾਰਾ ਹੀ ਸਾਡੇ ਹਿੰਦੁਸਤਾਨ ਦੀ ਉਲਟੀ ਕਰ ਦਿੱਤੀ ਇਹਨਾਂ ਨੇ ਦੇਸ਼ ਭਗਤੀ ਦਾ ਜਿਹੜਾ ਨਾਰਾ ਉਲਟਾ ਕਰ ਦਿੱਤਾ ਹੁਣ ਘਨੱਈਆ ਤਾਂ ਸਾਡੀ ਪਾਰਟੀ 'ਚ ਆਇਆ CPI 'ਚ ਆਇਆ ਜੀ ਉਹ ਅੱਛਾ ਨਾਰੇ ਆ ਦੇਸ਼ ਕੇ ਟੁਕੜੇ ਹੋਵੋਗੇ ਜੀ ਇਹ ਹੋਵੋਗੇ ਮੈਂ ਪੁੱਛਣਾ ਚਾਹੁੰਦਾ ਗਰੇਵਾਲ ਸਾਹਿਬ ਨੂੰ ਜਾਂ RSS ਵਾਲਿਆਂ ਨੂੰ ਉਹ ਫੜੇ ਕਿਉਂ ਯਾਰ ਬੰਦੇ ਅੱਜ ਤੱਕ ਉਹ ਕੌਣ ਆ ਹੂ ਆਰ ਦੇ ਔਰ ਕਾਕਨੋਟਿਸ ਸਟੋਰੀ ਹੈ ਜਿਹੜੀ ਉਹ ਸਾਬਤ ਹੋ ਗਿਆ ਪਰੂਵਡ ਹੋ ਗਿਆ ਵੀ ਮੈਨੂਪੁਲੇਟਿਡ ਹੈ ਉਹ ਹੈ ਹੀ ਨਹੀਂ ਸੁੱਥੇ ਗੱਲ ਹੀ ਹੋਰ ਹੈ ਅਸੀਂ ਠੋਕ ਕੇ ਕਹੀ ਜਾਂਦੇ ਘਨੱਈਆ ਠੋਕ ਕੇ ਕਹੀ ਜਾਂਦਾ ਵੀ ਅਸੀਂ ਸਾਡਾ ਕੋਈ ਸੰਬੰਧ ਨਹੀਂ ਸਾਡਾ ਟੁਕੜੇ ਟੁਕੜੇ ਹੋਣ ਦਾ ਕੋਈ ਸੰਬੰਧ ਨਹੀਂ ਉਹਨੇ ਕਿਹਾ ਮੇਰੇ ਤਾਂ ਆਪਣੇ ਸਾਡੇ ਸਭ ਤੋਂ ਵੱਧ ਸਾਡੀ ਫੈਮਿਲੀ 'ਚ ਸ਼ਹੀਦ ਹੋਏ ਆ ਸਾਡੇ ਆਪਣੇ ਫੌਜ 'ਚ ਆਰਮੀ 'ਚ ਹੈ
ਇਹ ਸਮਿਤ ਪਾਤਰੇ ਨੂੰ ਕਿਹਾ ਇਹਨਾਂ ਦੇ ਆਰ ਐਸ ਦੇ ਲੀਡਰਾਂ ਤੇ ਕਿਸੇ ਦੇ ਵੀ ਨਹੀਂ ਹੋਣੇ ਨਾ ਤੇ ਸਿੰਗਲ ਪਰਸਨ ਇਹ ਤਾਂ ਸਵਾਦ ਲੈਂਦੇ ਆ ਉਹਨਾਂ ਨੂੰ ਉਹਨਾਂ ਦੇ ਸਿੱਧੀ ਕਰਵਾ ਕੇ ਵਿਰੋਧੀ ਪੱਖ ਇਹਨਾਂ ਕਮਜ਼ੋਰ ਹੈ ਇਹ ਜੋ ਮਰਜ਼ੀ ਕਰੀ ਜਾਣ ਨਹੀਂ ਬੇਜੀ ਪਾਵਰ ਹੈ ਇਹ ਤਾਂ ਫਿਰ ਇਹ ਤਾਂ ਫਿਰ ਲੋਕਤੰਤਰ ਦੇ ਰੰਗਾਂ ਦੇ ਵਿੱਚ ਵਾਲੇ ਸਭ ਤੋਂ ਵੱਡੀ ਕੇ ਪੀ ਸਿੰਘ ਜੀ ਇਹ ਗੱਲ ਨਹੀਂ ਜਿਹਦੇ ਕੋਲ ਸਟੇਟ ਹੈ ਪਾਵਰ ਹੈ ਇਟ ਇਜ਼ ਅ ਮੋਸਟ ਪਾਵਰਫੁਲ ਸਟੇਟ ਜਿਹੜੀ ਛੋਟੀ ਜਿਹੀ ਗੱਲ ਥੋੜ੍ਹੀ ਹੈ ਉਹ ਸਟੇਟ ਨੂੰ ਮਿਸਯੂਜ਼ ਕਰ ਰਹੇ ਹੈ ਉਸ ਨੂੰ ਉਹ ਜੁਡੀਸ਼ਰੀ ਨੂੰ ਤੋੜ ਰਹੇ ਹੈ ਉਹ ਆਰ ਬੀ ਆਈ ਨੂੰ ਤੋੜ ਰਹੇ ਹੈ ਉਹ ਸਾਰੇ ਇੰਸਟੀਟਿਊਸ਼ਨ ਨੂੰ ਤੋੜ ਰਹੇ ਹੈ ਉਹ ਕੈਗ ਨੂੰ ਤੋੜ ਰਹੇ ਹੈ ਕਿਹੜੀ ਚੀਜ਼ ਛੱਡੀ ਉਹ ਤਾਂ ਹੁਣ ਵੀ ਕਹਿੰਦੇ ਅਸੀਂ ਅਗਲੀ ਹੋਲੀ ਅਸੀਂ ਖੇਡਾਂਗੇ ਉਹ ਤਾਂ ਹੁਣ ਵੀ ਕਹਿ ਰਹੇ ਵੀ ਕਹਿ ਰਹੇ ਤਾਂ ਲੋਕ ਇਹਦਾ ਮਾਸੂਦ ਨੇ ਕਹਿਣ ਨੂੰ ਤਾਂ ਅਸੀਂ ਵੀ ਕਹਿੰਦੇ ਸਭ ਕੁਝ ਕਹਿੰਦਾ ਪਰ ਮਾਸੂਦ ਨੇ ਫੈਸਲਾ ਕਰਨਾ ਨਾ ਔਰ ਬੜਾ ਬੜਾ ਅਨਫਾਰਚੂਨੇਟ ਮੁੜ ਕੇ ਜੇ ਫਿਰ ਆ ਜਾਂਦੇ ਆ ਲੋਕਾਂ ਨੂੰ ਇਹਨਾਂ ਰੰਗਾਂ ਦੀ ਸਮਝ ਆਉਂਦੀ ਹੈ ਜਿਹੜੇ ਰੰਗੇ ਖੇਡਦੇ ਨਹੀਂ ਤਾਂ ਸਮਝਾਉਣਾ ਪਊਗਾ ਲੋਕਾਂ ਨੂੰ ਸਮਝਣਾ ਉਹ ਨਹੀਂ ਸਮਝਣਗੇ ਤਾਂ ਦੇ ਹੈਵ ਟੂ ਸਫਰ ਹਿਟਲਰ ਨੂੰ ਅੱਗੇ ਲਿਆਂਦਾ ਇਹਨਾਂ ਲੋਕਾਂ ਨੇ ਹਿਟਲਰ ਨੂੰ ਅੱਗੇ ਲਿਆਂਦਾ ਹੀ ਆ ਪਰ ਹਿਟਲਰ ਨੇ ਜੋ ਕੁਛ ਕੀਤਾ ਸਾਰੀ ਦੁਨੀਆ ਨੂੰ ਕਈ ਕਰੋੜ 5 ਕਰੋੜ ਤੋਂ ਵੱਧ ਲੋਕ ਜਿਹੜੇ ਸ਼ਹੀਦ ਘੁਲਾ ਦਿੱਤੇ ਮਰਨੇ ਪਏ ਜੇ ਮੁੜ ਮੁੜ ਕੇ ਆਰ ਐਸ ਐਸ ਫਾਸਿਸਟ ਜਿਹੜੀ ਟੈਂਡੈਂਸ ਵਾਲੀ ਹੈ ਗਾਂਧੀ ਦੇ ਨਹਿਰੂ ਦੇ ਅਗੇਂਸਟ ਗਾਂਧੀ ਦੇ ਨਹਿਰੂ ਇਸ ਔਰ ਉਹਦੇ ਕਾਤਲਾਂ ਨੂੰ ਪੂਜਦੇ ਹੈ ਬੁੱਤ ਤੋੜਦੇ ਹੈ ਨਹਿਰੂ ਦੇ ਗਾਂਧੀ ਦੇ ਅੰਬੇਦਕਰ ਦੇ ਇਹ ਹੂ ਆਰ ਦੇ ਵਿੱਚ ਦਿਸ ਆਈਡੀਓਲੋਜੀ ਇਹ ਦੇਸ਼ ਭਗਤ ਹੈ ਨਹੀਂ ਬੁੱਤਾਂ ਲਈ ਸਿਆਸਤ ਤੇ ਸਾਨੂੰ ਅੱਗੇ ਤੁਰਨਾ ਚਾਹੀਦਾ ਚਾਹੇ ਬੁੱਤ ਤੋੜਨ ਵਾਲੇ ਹੋਣ ਚਾਹੇ ਬੁੱਤ ਲਾਉਣ ਵਾਲੇ ਨਾ ਦੇ ਸ਼ੁਡ ਬੀ ਕੰਡਮ ਮਾਸੂਸ ਐਕਸਪੋਜ਼ ਹੋਣੇ ਚਾਹੀਦੇ ਹੈ ਹੂ ਆਰ ਦੇ ਦੀਸ ਫੋਰਸਿਸ ਕੌਣ ਹੈ ਕੋਈ ਵੀ ਹੈ ਭਾਵੇਂ ਇਹ ਹੈ ਹੀ ਇਹ ਜਾਣਬੁੱਝ ਕੇ ਅਖੰਡਤਾ ਜਾਣਬੁੱਝ ਕੇ ਕੈਪੀਟਲਾਈਜ਼ ਕਰਦੇ ਹੈ ਔਰ ਹਿੰਦੁਸਤਾਨ ਦੇ 5 ਸਾਲਾਂ ਦਾ ਰਿਕਾਰਡ ਕੱਢ ਲਓ ਹਿਸਟਰੀ ਜਿਹੜੀ ਰਿਸਰਚ ਕਰੂਗੀ ਜਿੰਨੇ ਦੰਗੇ ਤੇ ਜਿਵੇਂ ਕੈਪੀਟਲਾਈਜ਼ ਕੀਤਾ ਜਿਵੇਂ ਇਹਨਾਂ ਨੇ ਇੰਨਾ ਹੇਟਰਡ ਕ੍ਰੀਏਟ ਕੀਤੀ ਹੈ ਅੱਜ ਤੱਕ ਹਿੰਦੁਸਤਾਨ ਦੇ ਇਤਿਹਾਸ 'ਚ ਨਾ ਹੋਈ ਹੈ ਅਤੇ ਨਾ ਹੋਣੀ ਹੈ ਠੀਕ ਹੈ ਰਸਮਨਜੀਤ ਸਿੰਘ ਮੇਰਾ ਸਵਾਲ ਹੈ ਮੈਂ ਆ ਰਿਹਾ ਗਰੇਵਾਲ ਸਾਹਿਬ ਵੀ ਰਾਜਨੀਤੀ ਜਿਹੜੇ ਬਦਲਦੇ ਰੰਗ ਇਹਨਾਂ ਨੇ ਕੀ ਕੁਛ ਹਾਈਜੈਕ ਕਰ ਲਿਆ ਇੱਕ ਕਹਿੰਦੇ ਆ ਵੀ ਨਫ਼ਰਤ ਪੈਦਾ ਕਰਤੀ ਇਹਦਾ ਮਤਲਬ ਪਿਆਰ ਤਾਂ ਚਲਾ ਗਿਆ ਹੋਲੀ ਦੇ ਮਤਲਬ ਹੀ ਹੁੰਦਾ ਪਿਆਰ ਸਨੇਹ ਇੱਕ ਦੂਜੇ ਨਾਲ ਇਹ ਮਤਲਬ ਉਹ ਤਾਂ ਚਲਾ ਗਿਆ ਅਸੀਂ ਕਿਉਂ ਰੰਗ ਸਿੱਟ ਰਹੇ ਹੈਗੇ ਮੈਨੂੰ ਬੜਾ ਅਜੀਬ ਲੱਗ ਰਿਹਾ ਕਿ ਜਿੱਥੇ ਜਿੱਥੇ ਵੀ ਧਰਮ ਦੇ ਨਾਂ ਦੇ ਉੱਤੇ ਸਟੇਟਾਂ ਬਣੀਆਂ ਜਿਹਨੂੰ ਤੁਸੀਂ ਖਾਸ ਕਰ ਇੱਥੇ ਲਾ ਲਓ ਤੁਸੀਂ ਪਹਿਲਾਂ ਅੰਪਾਇਰ ਹੁੰਦੀਆਂ ਸੀਗੀਆਂ ਹੁਣ ਪਾਕਿਸਤਾਨ ਹੀ ਸਾਡੇ ਨੇੜੇ ਤੋਂ ਨੇੜੇ ਲਾ ਲਓ ਪਹਿਲਾਂ ਨੇਪਾਲ ਵੀ ਹਿੰਦੂ ਸਟੇਟ ਹੁੰਦੀ ਸੀ ਉਹਨਾਂ ਨੇ ਉਹ ਬਦਲ ਲਿਆ ਆਪਣਾ ਕੰਸਟੀਟਿਊਸ਼ਨ ਜਿੱਥੇ ਵੀ ਹੈ ਆ ਗਲਫ ਦੇ ਕੰਟਰੀਜ਼ ਦੇ ਵਿੱਚ ਲੈ ਲਓ ਇਸਲਾਮ ਦੇ ਨਾਂ ਦੇ ਜੋ ਉੱਥੇ ਤਸ਼ੱਦਦ ਜੋ ਹਿਊਮਨ ਰਾਈਟਸ ਦੀ ਹਵਾਨੀਅਤ ਦੇ ਰੂਪ ਜਿਹੜੇ ਤੁਹਾਨੂੰ ਦੇਖਦੇ ਆ ਕਿਵੇਂ ਮਾਰਿਆ ਜਾਂਦਾ ਕਿਵੇਂ ਚੁਰਾਹਿਆਂ 'ਚ ਪੱਥਰ ਦੇ ਨਾਲ ਮਾਰਿਆ ਜਾਂਦਾ ਜੋ ਵੀ ਤਰੀਕੇ ਉਹਨਾਂ ਦੇ ਹੈਗੇ ਲੋਕਾਂ ਦੇ ਉਸ ਕਿਸਮ ਦਾ ਅਸੀਂ ਆਪਣੇ ਦੇਸ਼ ਨੂੰ ਉੱਧਰ ਨੂੰ ਕਿਉਂ ਲਿਜਾਣਾ ਚਾਹੁੰਦੇ ਹਾਂ ਅਸੀਂ ਕਿਉਂ ਹਿੰਦੂ ਰਾਸ਼ਟਰ ਇੱਥੇ ਬਣਾਉਣਾ ਚਾਹੁੰਦੇ ਹਾਂ ਜਦੋਂ ਦਾ ਮੂਮੈਂਟ ਤੁਸੀਂ ਇਹ ਸੋਚਦੇ ਹਾਂ ਕਿ ਸਾਡੇ ਹਿੰਦੂਆਂ ਦਾ ਇਹੀ ਦੇਸ਼ ਆ ਜੇ ਸਾਡਾ ਦੇਸ਼ ਹੈ ਅਤੇ ਹਿੰਦੂਆਂ ਦਾ ਅਤੇ ਇਹ ਹਿੰਦੂ ਰਾਸ਼ਟਰ ਹੋਣਾ ਚਾਹੀਦਾ ਇੱਥੇ ਹਿੰਦੂਆਂ ਦਾ ਬੋਲਬਾਲਾ ਹੋਣਾ ਭਾਈ 80% ਦੇ ਹਿੰਦੂ ਹੀ ਆ ਬੋਲਬਾਲਾ ਕਿਹਦਾ ਹੋਰ ਪਾਰਟੀ ਭਾਵੇਂ ਕੋਈ ਵੀ ਹੋਵੇ ਉਹੀ ਤਾਂ ਮੈਂ ਇਹ ਕਹਿੰਦਾ ਜਿਹੜੀ ਮੈਜੋਰਿਟੀ ਕਮਿਊਨਿਟੀ ਆ ਉਹਨੂੰ ਕਿਹੜੀ ਚੀਜ਼ ਦਾ ਇੰਨਾ ਖਤਰਾ ਪੈਦਾ ਲੱਗਾ ਕਿਹੜੀ ਚੀਜ਼ ਦੀ ਇੰਨੀ ਉਹਨਾਂ ਨੂੰ ਡਰ ਲੱਗੀ ਜਾਂਦਾ ਕਿ ਸਾਨੂੰ ਕੋਈ ਸਾਡੇ ਘਰ ਦੇ ਵਿੱਚ ਹੀ ਬਖੇੜ ਨਾ ਦੇ ਸਾਨੂੰ ਸਾਡੇ ਘਰ ਦੇ ਵਿੱਚ ਹੀ ਛੋਟਾ ਨਾ ਕਰਦੇ ਜਿਹੜੇ ਨਾਅਰੇ ਲਾਉਣ ਦੀ ਗੱਲ ਗਰੇਵਾਲ ਜੀ ਕਰਦੇ ਆ ਗਰੇਵਾਲ ਜੀ ਕਾਂਸਟੀਟਿਊਸ਼ਨ ਦੇ ਵਿੱਚ ਬੜਾ ਸਾਫ ਲਿਖਿਆ ਸੁਪਰੀਮ ਕੋਰਟ ਨੇ ਬੜੀ ਵਾਰੀ ਉਹਦੀ ਇੰਟਰਪ੍ਰੀਟੇਸ਼ਨ ਦੇ ਦਿੱਤੀ ਹੈ ਨਾਅਰੇ ਤੁਸੀਂ ਇੱਥੇ ਬੈਠੇ ਖਾਲਿਸਤਾਨ ਦੇ ਲਾਈ ਚੱਲੋ ਨਾਅਰੇ ਪਾਕਿਸਤਾਨ ਦੇ ਲਾਈ ਚੱਲੋ ਨਾਅਰੇ ਤੁਸੀਂ ਕਿਸੇ ਦੇ ਵੀ ਲਾਈ ਚੱਲੋ ਕਸ਼ਮੀਰ ਦੇ ਆਜ਼ਾਦ ਕਸ਼ਮੀਰ ਦੇ ਲਾ ਦਿਓ ਨਾਅਰੇ ਲਾਉਣਾ ਐਂਟੀ ਨੈਸ਼ਨਲ ਦੇਸ਼ ਧਰੋਹ ਨਹੀਂ ਹੈ ਇਹ ਡਿਫਾਈਂਡ ਆ ਉਹ ਕਹਿੰਦੇ ਹੈ ਕਿ ਜਦ ਤੱਕ ਨਾਅਰੇ ਲਾਉਣ ਦੇ ਨਾਲ ਇੱਕ ਖਾਸ ਥੱਲਿਓਂ ਜਿਵੇਂ ਕੂਹ ਕਰੀਦਾ ਆ ਉਹਦੀ ਪਲੈਨਿੰਗ ਨਾ ਤੁਹਾਡੇ ਕੋਲ ਆ ਜਾਏ ਬੰਦੇ ਦੇ ਕੋਲ ਉਹਨੇ ਮੋਬਿਲਾਈਜ਼ ਕੀਤਾ ਉਹਨੇ ਹਥਿਆਰ ਇਕੱਠੇ ਕੀਤੇ ਉਹਨੇ ਪਲੈਨਿੰਗ ਕੀਤੀ ਹੋਈ ਆ ਤਾਂ ਉਹਨੂੰ ਤੁਸੀਂ ਕਹੋਗੇ ਕਿ ਦੇਸ਼ ਧਰੋਹੀ ਹੈ ਨਾਅਰੇ ਲਾਉਣਾ ਭਾਸ਼ਣ ਦੇ ਦੇਣਾ ਕੋਈ ਗੱਲ ਕਰ ਦੇਣੀ ਤੁਸੀਂ ਇੱਕ ਮਿੰਟ ਕੇਪੀ ਜੀ ਸਭ ਤੋਂ ਅਫਸੋਸਨਾਕ ਗੱਲ ਇਹ ਹੋ ਰਹੀ ਹੈ ਅਖੰਡਤਾ ਅਤੇ ਏਕਤਾ ਦੇ ਨਾਂ 'ਤੇ ਗਰੇਵਾਲ ਜੀ ਨੇ ਸ਼ੁਰੂ 'ਚ ਕਿਹਾ ਕੀ ਕਿਸੇ ਨੇ ਠੇਕਾ ਲੈ ਲਿਆ ਅਖੰਡਤਾ ਦਾ ਕਿ ਇਹ ਮੇਰਾ ਦੇਸ਼ ਨਹੀਂ ਹੈ ਇਹ ਮੁਸਲਮਾਨ ਦਾ ਦੇਸ਼ ਨਹੀਂ ਹੈ ਇਹ ਕ੍ਰਿਸਚੀਅਨ ਦਾ ਦੇਸ਼ ਨਹੀਂ ਹੈ ਇਹ ਆਦੀਵਾਸੀਆਂ ਅਤੇ ਦਲਿਤਾਂ ਅਤੇ ਔਰਤਾਂ ਦਾ ਦੇਸ਼ ਨਹੀਂ ਹੈ ਕਿ ਇੱਕ ਕੋਈ ਖਾਸ ਬਰਾਦਰੀ ਖਾਸ ਛੋਟਾ ਜਿਹਾ ਗਰੁੱਪ ਉਹ ਕਵੇ ਕਿ ਮੇਰਾ ਇਹ ਦੇਸ਼ ਦਾ ਮੇਰਾ ਆ ਔਰ ਬਾਕੀ ਸਾਰੇ ਮੇਰੇ ਮੁਤਾਬਕ ਚੱਲੋ ਜੋ ਮੈਂ ਕਹਾਂ ਉਹੀ ਸੱਚ ਆ ਇਹ ਚੱਲਣਾ ਨਹੀਂ ਐਡੇ ਵੱਡੇ ਦੇਸ਼ 'ਚ ਉਹੋ ਹੀ ਬੰਦੇ ਜਿਹੜੇ ਦੇਸ਼ ਦੀ ਅਖੰਡਤਾ ਅਤੇ ਏਕਤਾ ਦੀ ਗੱਲ ਕਰ ਰਹੇ ਆ ਅੱਜ ਦੇਸ਼ ਨੂੰ ਖੇਰੂ ਖੇਰੂ ਕਰਨ ਟੁਕੜੇ ਦੇ ਟੁਕੜੇ ਕਰਨ ਦੇ ਵਿੱਚ ਡਰ ਉਹਦੇ ਸਿੱਟੇ ਦੇ ਉੱਤੇ ਪਹੁੰਚਾਤਾ ਉਹਦੇ ਕਦਾਰ ਦੇ ਉੱਤੇ ਪਹੁੰਚਾਤਾ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਚਾਹੀਦਾ ਕਿ ਇੱਥੇ ਸਾਰੇ ਦੇਸ਼ ਭਗਤ ਆ ਇਹਨੂੰ ਨਾ ਤੋੜੋ ਇਹਨੂੰ ਵਿਚਾਰੋ ਦੇਸ਼ ਭਗਤੀ ਦੇ ਰੰਗਾਂ ਦੇ ਵਿੱਚ ਇਹਨਾਂ ਨੇ ਰਾਸ਼ਟਰਵਾਦ ਦੇ ਰੰਗ ਪਾਉਣ ਦੀ ਕੋਸ਼ਿਸ਼ ਕੀਤੀ ਹੈਗੀ ਹੈ ਜਦਕਿ ਅਸਲ ਵਿੱਚ ਸਾਡੇ ਕੋਲ ਉਹ ਰਾਸ਼ਟਰਵਾਦ ਦੇ ਰੰਗ ਹੈਗੇ ਆ ਇੱਕ ਹੋਰ ਛੋਟਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ ਤੁਹਾਡੇ ਰੰਗ ਕੋਈ ਹੁਣ ਹੋਰ ਤੈਅ ਕਰੂਗਾ ਇਹ ਸਵਾਲ ਬਹੁਤ ਮਹੱਤਵਪੂਰਨ ਹੈਗਾ ਜੇ ਤੁਸੀਂ ਆਪਣੇ ਰੰਗ ਨਹੀਂ ਤੈਅ ਕਰ ਪਾ ਰਹੇ ਜੇ ਕੋਈ ਹੋਰ ਤੈਅ ਕਰੂਗਾ ਇਹ ਸਭ ਤੋਂ ਵੱਡਾ ਸੰਕਟ ਹੈ ਬ੍ਰੇਕ ਤੋਂ ਵਾਪਸ ਆ ਰਹੇ ਵੱਡਾ ਸਵਾਲ ਅਸੀਂ ਇਹ ਪੁੱਛਦੇ ਹਾਂ ਰਾਜਨੀਤੀ ਦੇ ਰੋਜ਼ ਫਲ ਦੇ ਰੰਗਾਂ ਨੇ ਆਵਾਮ ਅੱਗੇ ਕਿਹੜਾ ਸੰਕਟ ਖੜਾ ਕੀਤਾ ਗਰੇਵਾਲ ਸਾਹਿਬ
जो तुसी चोणा जित के देश की सत्ता में आए थे तुसी वादा किया 2 करोड़ नौकरियों का सालाना, इस तो अलावा तुसी गंगा की सफाई और तुसी राम मंदिर का मुद्दा भी थोड़ा चक्या सीगा मैनीफेस्टो, इन सारे मुद्दों पर सियासत हुई कि तुसी रुजगार के रंगा के नाल राजनीति कर सकते हो कि तुहानू रुजगार इन्ना देता असी ते कि रुजगार के रंग तुहानू बेरंग लगते हैं भी उससे सानू वोटां नहीं मिलनियां। पहला तो मैं 2 चीज़ां क्लीयर करते हैं, एक तो ये जड़े साढ़े इंटलैक्चुअल जिन्ने जां होर कम्युनिस्ट ने जां बाकी लोग ने इन्हां नू जिहड़ी चिंता हो रही है कि ये साढ़े 4.5 साल के राज के अंदर ही ये सारिया बुराइयां आईयां जिहड़ियां इस देश के अंदर ने, असी तो उन्हां बुराइयां नू दूर किया हैगा। और दूसरा ये जिहड़े नारे लाउणे आ डेमोक्रेसी का मिसयूज़ आ, इस तरह के देश नू तोड़न वाले नारे नहीं लगने चाहिए, उन्हां दा समर्थन भी नहीं करना चाहिए। तो डेमोक्रेसी जे इस तरह का अलाउ कीता गैर कानूनी आ, गैर कानूनी ना भी हो तो गलत है किसी भी हिंदुस्तान की। क्यों ये परिभाषा पढ़ाने लगे हो जो कोर्ट बैठा होया सुप्रीम कोर्ट बैठा वो आप तय करूंगा ना फिर खालिस्तान के नारे लगवाओ ते लगी ते जांदे लग जान ते ओके ते लगी एक मिनट लगी जांदे गरेवाल साहब लगदे पए कोई नहीं है लगदे पए तुसी रोक लिया वो नारा नु तुसी रोक लिया वो समा आऊगा वो भी रुक नहीं नहीं गरेवाल साहब तुसी कोर्ट तो उपर तां नहीं होगे अदालत तो उपर तां नहीं होगे ना तुसी असी नहीं तुसी जेड़े लोकतंत्र नु तैयार करने वाले 4 स्तंभ हैगे आ उन्हां नु तुसी अपने अपने तरीके नाल चलाना चाहुंदे हो। असी अपने तरीके नाल किसी स्तंभ नु नहीं चला रहे, असी तां उन्हां दी उल्टा मोदी जी दी सरकार दे अंदर सब तो घट दंगे होए ने और इस तो पहला जिन्नियां सरकारां होईयां उहदे दंगे ज्यादा होए ने और जो कम्युनिस्ट भी नाल सी कांग्रेस दे उदों दे उदों देखो देश दी की हालत आ पिछे जाके ढूंढ लो। यानी कि दंगे सारी सियासत दे विचाले हो? नहीं नहीं, साडी सियासत च कोई दंगे नहीं है, असी उन्हां दे खिलाफ हां और उन्हां होण भी नहीं दिंदे। और तुसी देखना आने वाले समय च देश दी जनता जिहड़ी आ साडे जिहड़े शासन आ उसे नूं अप्रूवल देगी और उस तो बाद तां इन्हां नूं इह सब बोलना साडे खिलाफ बंद कर देना चाहीदा। जदों उह मैं इक बड़ा सिंपल सवाल कीता सी गरेवाल साहब तुसी जवाब देते सारयां दे, उह भी दिंदा मैं रुजगार दे रंगां नाल तुसी अग्गे जा सकदे हो, उह भी दिंदा मैं। तुसी इह दस्सो के पी जी ਜਿਹੜੇ ਆ ਇਹਨਾਂ ਸੜਕਾਂ ਦਾ ਨਿਰਮਾਣ ਹੋ ਰਿਹਾ ਜਿਹੜੀ ਦੇਸ਼ 'ਚ ਡਿਵੈਲਪਮੈਂਟ ਹੋ ਰਹੀ ਹੈ ਇਹਦੇ ਨਾਲ ਰੁਜ਼ਗਾਰ ਮਿਲ ਰਹੇ ਆ ਜਾਂ ਨਹੀਂ ਮਿਲ ਰਹੇ? ਸਭ ਤੋਂ ਜ਼ਿਆਦਾ ਇਸ ਟਾਈਮ ਸਾਡੀ ਸਰਕਾਰ ਦੇ ਅੰਦਰ ਹੋਇਆ ਔਰ ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਹੋਏ ਆ ਉਹ ਸਾਡੀ ਸਰਕਾਰ ਦੇ ਅੰਦਰ ਹੋਏ ਆ ਔਰ ਈਵਨ ਡਿਫੈਂਸ ਦਾ ਜਿਹੜਾ ਹੈ ਪ੍ਰੋਡਕਸ਼ਨ ਜਿਹੜੀ ਆ ਔਰ ਉਹਦਾ ਆਧੁਨਿਕੀਕਰਨ ਕਰਨਾ ਉਹ ਵੀ ਸਾਡੀ ਸਰਕਾਰ ਦੇ ਦੌਰਾਨ ਹੋਇਆ। ਜਿਹੜੀ ਸਰਕਾਰ ਦੀ ਗੱਲ ਬੰਤ ਬਰਾੜ ਜੀ ਕਰ ਰਹੇ ਸੀ ਉਹ ਸਰਕਾਰ ਪੰਡਿਤ ਜਵਾਹਰ ਲਾਲ ਨਹਿਰੂ ਦੇ ਟਾਈਮ ਤਾਂ ਸੈਨਾ ਨੂੰ ਖਿਲਾਉਣੇ ਬਣਾਉਣ ਲਾਤਾ ਸੀ, ਮਕਾਨ ਬਣਾਉਣ ਲਾਤਾ ਸੀ, ਇਸੇ ਕਰਕੇ ਸਾਡੀ ਇਹ ਦਸ਼ਾ ਹੋਈ ਸੀ ਉਸ ਵੇਲੇ 1962 'ਚ। ਸਿਆਸਤ ਸੈਨਾ 'ਤੇ ਰਹਿਣੀ ਹੈ? ਨਹੀਂ, ਸੈਨਾ 'ਤੇ ਨਹੀਂ ਹੈ, ਹਾਂ ਫਿਰ ਪਰ ਸੈਨਾ ਨੂੰ ਅਸੀਂ ਮਜ਼ਬੂਤ ਕੀਤਾ ਉਹਦਾ ਆਧੁਨਿਕੀਕਰਨ ਕੀਤਾ, ਅੱਜ ਜਾ ਕੇ ਤੁਸੀਂ ਉੱਥੇ ਪੁੱਛ ਵੀ ਲਓ ਉਹਨਾਂ ਤੋਂ ਕਿੰਨੇ ਖੁਸ਼ ਨੇ ਉਹ ਲੋਕ। ਚਲੋ ਠੀਕ ਹੈ। ਔਰ ਜਿਹੜੀ ਰੁਜ਼ਗਾਰ ਦੀ ਗੱਲ ਕਰਦੇ ਹਾਂ ਰੁਜ਼ਗਾਰ ਵੀ ਮਿਲੇ ਆ ਔਰ ਅਸੀਂ ਰੁਜ਼ਗਾਰ ਦੇਣ ਵਾਲੇ ਵੀ ਨੌਜਵਾਨਾਂ ਨੂੰ ਬਣਾ ਰਹੇ ਹਾਂ, ਕੇਵਲ ਜਗਰਾ ਸਾਹਿਬ ਉਦਯੋਗ ਵੀ ਲਗਵਾ ਰਹੇ ਹਾਂ। ਕੇਵਲ ਜਗਰਾ ਸਾਹਿਬ ਦੇਖੋ ਇਹਨਾਂ ਨੇ ਜਦੋਂ ਆਏ ਸੀਗੇ ਮੋਦੀ ਸਾਹਿਬ ਇਹਨੇ ਪ੍ਰਧਾਨ ਸੇਵਕ ਕਿਹਾ ਸੀ ਆਪਦੇ ਆਪ ਨੂੰ, ਫਿਰ ਗੱਲ ਚੌਂਕੀਦਾਰੀ 'ਤੇ ਆ ਗਈ, ਤੁਸੀਂ ਉਹਨਾਂ ਨੂੰ ਚੋਰ ਕਹਿਣਾ ਸ਼ੁਰੂ ਕਰ ਦਿੱਤਾ। ਹੁਣ ਇੱਕ ਮਿੰਟ ਸਵਾਲ ਸੁਣ ਲਓ ਪਹਿਲਾਂ ਪੂਰਾ, ਪ੍ਰਧਾਨ ਸੇਵਕ ਤੋਂ ਚੌਂਕੀਦਾਰ ਤੱਕ ਤੁਸੀਂ ਉਹਨਾਂ ਨੂੰ ਚੋਰ ਕਹਿਤਾ, ਅਸੀਂ ਆਪਣੇ ਦੇਸ਼ ਨੂੰ ਅੱਗੇ ਵੱਧਦਾ ਹੋਇਆ ਮਾਲਕ ਬਣਦਾ ਹੋਇਆ ਦੇਖਣਾ ਚਾਹੁੰਦੇ ਹਾਂ, ਨਾਰੇ ਅਸੀਂ ਇਹ ਲਾਉਂਦੇ ਹਾਂ, ਖੜ੍ਹੇ ਅਸੀਂ ਚੌਂਕੀਦਾਰੀ 'ਤੇ ਹਾਂ। ਬਿਲਕੁਲ, ਚੌਂਕੀਦਾਰ ਤਾਂ ਨਹੀਂ ਫੈਸਲੇ ਕਰਦਾ ਦੇਸ਼ ਦੇ, ਦੇਸ਼ ਦਾ ਫੈਸਲਾ ਤਾਂ ਦੇਸ਼ ਨੂੰ ਚਲਾਉਣ ਵਾਲੇ ਕਰਦੇ ਆ। ਦੇਖੋ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ, ਪਹਿਲਾਂ ਤਾਂ ਰੋਜ਼ਗਾਰ ਵਾਲੀ ਗੱਲ ਹੋਈ, ਮੈਂ ਉਸ ਤੋਂ ਬਾਅਦ ਚੌਂਕੀਦਾਰ ਵਾਲੀ ਗੱਲ 'ਤੇ ਆਉਂਦਾ। ਰੋਜ਼ਗਾਰ ਜਿਹੜੇ ਸੀ ਇਹਨਾਂ ਨੇ ਵਾਅਦਾ ਕੀਤਾ ਸੀ 10 ਕਰੋੜ ਰੋਜ਼ਗਾਰ ਦੇਵਾਂਗੇ, ਹੁਣ 10 ਕਰੋੜ ਦੇ ਵਿੱਚ ਇਹਨਾਂ ਦੀ ਆਪਣੀ ਸਟੇਟਮੈਂਟ ਹੈ ਕਿ 9 ਲੱਖ ਰੋਜ਼ਗਾਰ ਪੂਰੇ ਭਾਰਤ ਨੂੰ ਮਿਲਿਆ, ਹੁਣ 50 ਲੱਖ ਰੋਜ਼ਗਾਰ ਨੂੰ ਖਰਾਬ ਕਰਤਾ, 50 ਲੱਖ ਰੋਜ਼ਗਾਰ ਜਿਹੜੇ ਸੀਗੇ ਉਹਨਾਂ ਨੂੰ ਖਤਮ ਕਰਤਾ ਔਰ 9 ਲੱਖ ਨੂੰ ਰੋਜ਼ਗਾਰ ਦਿੱਤਾ। ਰੋਜ਼ਗਾਰ ਦੇ ਵਿੱਚ ਤਾਂ ਤੁਹਾਡਾ ਵੀ ਅੰਕੜਾ ਮਾੜਾ ਹੈ ਟਿੰਗਰਾ ਸਾਹਿਬ, ਮੈਨੂੰ ਗਰਾਉਣ 10 ਕਰੋੜ ਦੇ ਰੋਜ਼ਗਾਰ ਨੂੰ ਟਿੰਗਰਾ ਸਾਹਿਬ, ਮੇਰਾ ਸਵਾਲ ਇਸ ਕਰਕੇ ਟਿੰਗਰਾ ਸਾਹਿਬ ਮੇਰਾ ਸਵਾਲ ਇਸ ਕਰਕੇ ਟਿੰਗਰਾ ਸਾਹਿਬ ਮੇਰਾ ਟਿੰਗਰਾ ਸਾਹਿਬ ਮੇਰਾ ਸਵਾਲ ਇਸ ਕਰਕੇ ਸੀਗਾ, ਉਹ ਗੰਗਾ ਦੀ ਸਫਾਈ ਦੀ ਗੱਲ ਕਰਦੇ ਤੁਸੀਂ ਗੰਗਾ 'ਚ ਕਿਸ਼ਤੀ ਲੈ ਕੇ ਤੁਰ ਪੈਂਦੇ ਹੋ, ਉਹ ਕੁੰਭ 'ਚ ਡੁਬਕੀ ਦੀ ਗੱਲ ਕਰਦੇ ਤੁਸੀਂ ਡੁਬਕੀਆਂ ਲਾਉਣ ਲੱਗ ਪੈਂਦੇ ਹੋ, ਉਹ ਜਨੇਊ ਦੀ ਗੱਲ ਕਰਦੇ ਤੁਸੀਂ ਜਨੇਊ ਪਾਉਣ ਲੱਗ ਪੈਂਦੇ ਹੋ, ਤੁਹਾਡੀ ਵਿਚਾਰਧਾਰਾ ਕਿੱਥੇ ਹੈ, ਤੁਹਾਡੀ ਵਿਚਾਰਧਾਰਾ ਰੰਗ ਕਿੱਥੇ ਚਲੇ ਗਏ, ਤੁਸੀਂ ਤਾਂ ਉਹਨਾਂ ਦੇ ਮਗਰ ਮਗਰ ਤੁਰੇ ਜਾ ਰਹੇ ਹੋ। ਹੁਣ ਕੇਪੀ ਸਿੰਘ ਜੀ ਗੰਗਾ 'ਤੇ ਅਗਰ ਗੱਲ ਕਰੀਏ ਤਾਂ ਗੰਗਾ ਦੇ ਵਿੱਚ ਕਿੰਨੇ ਪੈਸੇ ਇਹਨਾਂ ਨੇ ਵਹਾਏ ਨੇ, ਉਹਦੇ 'ਤੇ ਕਿੰਨੇ ਕਰੋੜੋਂ ਰੁਪਇਆ ਖਰਚ ਕੀਤਾ ਹੈ, ਗੰਗਾ ਤਾਂ ਸਾਫ਼ ਹੋਈ ਨਹੀਂ, ਗੰਗਾ 'ਤੇ ਉੱਦਾਂ ਦੀ ਉੱਦਾਂ, ਲੇਕਿਨ ਜਿੱਥੇ ਤੱਕ ਇਹਨਾਂ ਦੀਆਂ ਗੱਲਾਂ ਸੀਗੀਆਂ ਉਹ ਸਾਰੀਆਂ ਵਾਪਸ ਆ ਤੁਹਾਡੇ ਆਪਣੇ ਮੁੱਦੇ ਕਿੱਥੇ ਆ ਗਏ, ਗੰਗਾ ਦੇ ਵਿੱਚ ਕਿੰਨਾ ਪੈਸਾ ਇਹ ਖਰਚ ਕਰ ਚੁੱਕੇ, ਉਹਦੇ 'ਤੇ ਗੱਲ ਹੋਣੀ ਚਾਹੀਦੀ ਹੈ। ਅੱਜ ਜਿਹੜਾ ਦੇਸ਼ ਸਾਡਾ ਪਿੱਛੇ ਨੂੰ ਗਿਆ
उसके उत्ते जरूर गल होनी चाहिए है क्योंकि असी किन्ना पिछे चले गए साडी जीडीपी 10.8 तो 5 क्यों रह गई इहदे उत्ते विचार होना चाहिए क्योंकि अज जिहड़ी बीजेपी सरकार ने 5 साल का राज किया गल्लां वड्डियां कीतियां सीगियां अच्छे दिनों के वायदे किए थे रह की गया अज देश दे विच होया की हालात उस ते गल भी होनी चाहिए है लेकिन जिथे तक चौकीदार की गल इन्होंने की है तुसी एक गल सुनो इन्होंने रंग रुंग बड़े मिलाए उहदे विचों बाद चो काला रंग चूज कर लिया इन्होंने काला रंग चूज करके लोगों के उत्ते मरन लग गए 90 करोड़ लोगों ने जवाब देना हूं 2019 का 2019 यह जो काला रंग है यह लोगों के मुंह से बढ़न लग गए जिन्होंने वोट देनी है जातिवादिया दंगियां दे विच सारे देश नूं भड़काया पंजाब दे विच अलग मामला करता जे एंड के दे विच अलग जातिवादी दंगे हरियाणा दे विच जाट वर्सस नौजवान करता मैनूं ना गरोना पवे मैनूं ना गरोना पवे तिंगरा साहब देख लो सारी तिंगरा साहब जिन्नियां स्टेटां जो कट गिनती ना तुसीं भी चंगी नहीं कीती तिंगरा साहब कट गिनती ना चंगी तुसीं भी नहीं कीती मैनूं वार वार 84 कहना पऊंगा सुनो तुसीं 84 दी गल कहो चाहे 85 दी गल कहो नहीं तुसीं इहनूं इदां नहीं छड्ड सकदे सारा देश झुल गया तुसीं इहनूं इदां नहीं छड्ड सकदे चाहे 84 दी गल होवे चाहे गुजरात दी गल होवे रंग चाहिए है जो सा इतने एक वक्रे तरह के रंग है संस्कृति सभ्याचार यह कहता कि बहुत वरायटीज है साढ़े को कलर की उस कलर के विचाले जो घट गिनती कलर है घट गिनती दे डेफिनेटली जो स्टेट की जो पॉलिसी है जो आरएसएस की पॉलिसी है जो पावर है वह घट गिनती के खिलाफ है वह मिनोरिटियों के खिलाफ है वह दलतों के खिलाफ है पेजेंट्री के खिलाफ है एग्रीकल्चर वर्कर के खिलाफ है वह प्रो कारपोरेट है इन्हों चलाने वाले जोड़े है बैठे हमेशा ही बैक ड्राइवर है जोड़े इन्हों हमेशा ही मोदी के पिछे बैठे होंगे अदानी तो अबानी है उन्होंने पैसा खर्च होना उन्होंने कमाया गया उन्होंने करके ही जो नोटबंदी हुई है उन्होंने काला धन पता ही नहीं इन्होंने कितने वाइट कर दिता एक पैसा नहीं होया दूजी गल है इन्हों की पॉलिसी जी है ना वो ये झूठ के उत्ते निर्धारित है आर एस एस की ये तो बिलीव करते हैं ये जिहड़े अपने आप नूं नैशनलिस्ट कहिंदे आ ये तो एंटी नैशनल सी अंग्रेजां दे खिलाफ एक शब्द नहीं बोलिया अंग्रेजां नूं क्या माफ़ी मंग के आए है बंच ऑफ थार च इन्हां ने लिखिया साडी लड़ाई अंग्रेजां ने नहीं भगत सिंह मूर्ख है नौजवानों नूं गुमराह करदे आ साडी लड़ाई तो हिंदू मुसलमानां दे खिलाफ है असीं तां हिंदू स्टेट बनाउणी है एक गल दूजी जिहड़े ये कहिंदे ना पंजे उन्हां ने खिलौने बनाते नेहरू ने इन्हां नूं पुछो हिंदुस्तान नूं बेवकूफ क्यों बनाउंदे आ जे 50 सालां च हिंदुस्तान इन्ना पावरफुल बन गया हिंदुस्तान च न्यूक्लियर पावर इन्होंने बना दिता बंगलादेश इन्होंने 50 साल जी फिर देश टूटने लगा नहीं सवाल दोनों पासे सवाल दोनों पासे वो मैं कहना यार मैं दसदा ना कि बंगलादेश की जिहड़ी बंगलादेश बनाउणा जिहड़ा है वह खड़ौणा ने बनाता ए आर एस दी थ्योरी ने बनाता जब पावरफुल जिहड़ा बेस मिलिया इन्होंने पब्लिक सैक्टर बनया सब कुछ बनया इन्हां दी कंटीन्यूटी है जिहड़ा कांग्रेस नूं जिहड़ा देखो गल है वह हारे है दे शुड बी पनिश्ड उन्होंने हारता लोगों ने ला दिता गलतियां कीतियां सी पर जो इन्होंने लिया उन्होंने नैगेटिव पॉलिसी लिया इन्होंने अगे कंटीन्यूटी कहिंदे आर्मी नूं बड़ा कर दिता जी इन्होंने बड़ा सी पावरफुल करता बजट देखो बजट घटाया इन्होंने पिछले समय नालों खर्च घटाया इन्होंने और जिहड़े 125 जिहड़े रफेल लैने सीगे वो 36 ते लाके खड़े कर दित्ते उन्हां च वी गड़बड़ करती सारी ठीक ठीक बहुत लास्ट कमेंट मैं तुहाडे तों लैणा प्रसा मनजीत सिंह सवाल यह हैगा जिहड़ी जनता हैगी आवाम है जिहड़े दर्शक तुहानूं सुन रहे हैगे सानूं सुन रहे हैगे उन्हां अगे किहड़ा संकट है क्योंकि उन्होंने वोट पाउणी है वोट उन्होंने पाउणी है तुहाडे वर्गे इंटलैक्चुअल जां तुहाडे वर्गे सियासतदान इत्थे आ के बोल जाण के पर वोट उन्हां लोकां ने पाउणी है वह उन्हां वोटरां दे उके अगे जिहड़ा मुद्दा जा रहा वह हाईजैक हो के जा रहा है चाहे वह तुसीं किहड़े भी माध्यम की गल कर लो चाहे वह मीडिया सोशल मीडिया चाहे होर जिहड़े सोर्सिस हैगे जिहड़े वरतदे हैगे सारे चाहे वह तुसीं पत्रकारियों की गल कर लो उन्हां ते फोटो ला ला के इन्हां ने जिहड़े कारपोरेट सैक्टर की गल करते आ वह कारपोरेट सैक्टर ही बणदा पिआ पत्रकारियों दा उन्होंने किहड़ा संकट है एक तो हैगी सिस्टम की गल जी है संस्थागत गल वो ये है कि कुछ क घराणियां ने उन्हां दी बहुती गिणती नहीं है दो दर्जनों तो थले ही है वैसे मुख्य तौर पर 10-15 घर है कारपोरेट घराने
जिन्हां ने देश की राजनीति ते देश दे मीडिया ते भावें वह सोशल मीडिया होवे भावें वह इलैक्ट्रॉनिक ते प्रिंट मीडिया होवे उहदे वड्डे हिस्से ते कुछ कु नूं छड्ड के जिस मैं जस पंजाबी भी समझदा कि अजे उन्हां दी पकड़ विच नहीं आया कि हो सकता कभी आ भी जाए असीं वैसे ध्यान रखते हैं भी कभी आया कि नहीं आया प्रोफेसर साहब प्लस करो एक प्लस स्टेट दे उत्ते भी उन्हां दा नहीं बिल्कुल तो है ही उन्हां दे राही है स्टेट राही है वो सीधा थोड़ी कर रहे हैं स्टेट नूं अपने कंट्रोल च करके उधर दी कीता जा रहा ये सब तो खतरे वाली गल है जिहड़ी तुसीं बार बार ढींगरा जी नूं केवल ढींगरा नूं गल कर रहे हैं ये कांग्रेस ने फट्टी दे उत्ते कच्चे पूरने पाए जिहदे ते आके ऐन पक्की अबारत लिख दित्ती बीजेपी ने जिहड़े कच्चे रंग इन्हां दे पक्के इन्हां ने करते कच्चे रंग इन्हां ने ऐन पहलां दित्ते उन्हां ने उन्हां नूं पक्के कर दित्ता जे इन्हां ने ग्राउंड तैयार ना कीती हुंदी ते पंजां सालां च नहीं हुंदा तुहाडा सवाल बिल्कुल वाजिब आ अज जिहड़ी देश दे विच अथाह देश भगती दा अन्नी अन्नी देश भगती जगह जगह देश धरोई दे देश धरोई दे ठप्पे ला देने फिर फौज की भगती भगती जिहड़ी आ फिरका प्रस्ती मॉब लिंचिंग जिहड़े हजूमी पिछे हमले हुए आ लोकां दे उत्ते गौ गौ दे नां दे उत्ते इह जिहड़ी इक किस्म दी देश दे विच भै ते नफरत दो चीज़ां आ ये इन्नियां कदे पहलां नहीं सीआं जिन्नियां पिछले पंजां सालां च होईआं सानू सारिआं नूं जिहड़े जन सधारण आ भावें इंटलैक्चुअल दिल्ली दे विच 108 तों उपर इंटलैक्चुअल ने मिल के अपील लिखी है कि इह देश नूं बचा लो जे ऐतकीं 2019 च नहीं बचिआ इह कह भी रहे आ कहिंदे कि इत्थें दे कुछ चंद इंटलैक्चुअल जिहड़े आ गरेवाल जी कह रहे आ उहनां नूं पता नहीं की हुंदा लोक ते साडे नाल आ भाई जे तुसीं इसे तरीके नाल बालाकोट नूं कोट करके जां कश्मीरियां दे मुंडियां नूं ते करके जां कोई कुछ जां तुसीं मॉब लिंचिंग करके उस किस्म दी भरम भा दे विचों पोलराइज करके ध्रुवीकरण करके तुसीं वोटां लैणियां सिर्फ ते सिर्फ वोटां तक मतलब आ इह वोटां भी लै सकदे आ तुसीं राज भी लै सकदे आ पर देश नूं किन्नी वड्डी कीमत उतारनी पऊगी देश दी संविधान नूं देश दी डेमोक्रेसी नूं इह इक आउण वाला इतिहास सानूं दसूगा मेरा ख्याल है कि मैसेज यही है कि की लोकां नूं रुजगार रोटी सिक्ख्या सेहत सेवावां सारा कुछ यूथ नूं सारिआं नूं ड्रग फ्री माफिया फ्री राज ऑर्डर लॉ एंड ऑर्डर दा राज मिलिआ लोकां दे मन विच जे ते इह सोच के वोटां पाउणगे तां मैनूं लगदा चंगा होऊगा जे इह पाया कि देश नूं बचाओ देश भगती साडे देश नूं खतरा जे इह सोच के पाओगे ਤਾਂ ਫਿਰ ਮੇਰਾ ਖਿਆਲ ਹੈ ਕਿ ਆਪਾਂ ਅਸਲੀ ਮੁੱਦੇ ਤੋਂ ਭਟਕ ਰਹੇ ਹਾਂ ਚਲੋ ਬਹੁਤ ਧੰਨਵਾਦ ਪ੍ਰਸਮਨਜੀਤ ਸਿੰਘ ਤੁਹਾਡਾ ਹਰਜੀਤ ਗਰੇਵਾਲ ਤੁਹਾਡਾ ਬਹੁਤ ਧੰਨਵਾਦ ਕੇਵਲ ਸਿੰਘ ਤੁਹਾਡਾ ਬਹੁਤ ਧੰਨਵਾਦ ਬੰਸ ਸਿੰਘ ਬਰਾੜ ਤੁਹਾਡਾ ਬਹੁਤ ਧੰਨਵਾਦ ਤੁਸੀਂ ਜਿਹੜੇ ਵਿਚਾਰ ਰੱਖੇ ਆ ਉਹਨਾਂ ਦਾ ਅਸੀਂ ਸਤਿਕਾਰ ਕਰਦੇ ਹਾਂ ਪਰ ਸਵਾਲ ਇਹ ਹੈਗਾ ਜੇ ਤੁਹਾਡੇ ਤੁਹਾਨੂੰ ਡਰਾ ਕੇ ਤੁਹਾਡੀਆਂ ਅੱਖਾਂ ਦੇ ਵਿੱਚ ਰੰਗ ਪਾਇਆ ਜਾ ਰਿਹਾ ਇਹਦਾ ਮਤਲਬ ਤੁਸੀਂ ਕੁਝ ਦੇਖ ਨਾ ਸਕੋ ਜੇ ਅੱਖਾਂ ਦੇ ਵਿੱਚ ਰੰਗ ਨਹੀਂ ਪਾਇਆ ਜਾ ਰਿਹਾ ਤਾਂ ਚੰਗਾ ਰੰਗ ਪਾਇਆ ਜਾ ਰਿਹਾ ਹੈਗਾ ਅਤੇ ਉੱਥੋਂ ਪਤਾ ਲੱਗ ਜਾਂਦਾ ਕਿ ਘੱਟ ਗਿਣਤੀ ਵੀ ਖੁਸ਼ਹਾਲ ਹੈ ਤੁਹਾਨੂੰ ਰੁਜ਼ਗਾਰ ਅਤੇ ਸਹੀ ਅੰਕੜੇ ਵੀ ਦੱਸੇ ਜਾ ਰਹੇ ਆ ਸਹੀ ਤਸਵੀਰ ਵੀ ਪੇਸ਼ ਕੀਤੀ ਜਾ ਰਹੀ ਹੈਗੀ ਹੈ ਜੇ ਤੁਹਾਡੇ 'ਤੇ ਸੋਹਣਾ ਰੰਗ ਪਿਆ ਸੋਹਣੇ ਤੁਸੀਂ ਲੱਗੋਗੇ ਅਤੇ ਫਿਰ ਵੀ ਮੈਂ ਤੁਹਾਨੂੰ ਮੁਬਾਰਕ ਜ਼ਰੂਰ ਦੇਵਾਂਗਾ ਅਤੇ ਹੋਲੀ ਦੀਆਂ ਤੁਹਾਨੂੰ ਬਹੁਤ ਮੁਬਾਰਕਾਂ ਪਰ ਕਿਉਂ ਰਾਜਨੀਤੀ ਰੰਗ ਬਦਲਦੇ ਆ ਇਸ 'ਤੇ ਸਵਾਲ ਸਾਡਾ ਬਰਕਰਾਰ ਰਹੇਗਾ ਕਿਉਂਕਿ ਜੇ ਰਾਜਨੀਤੀ ਰੰਗ ਬਦਲ ਰਹੀ ਹੈ ਇਹਦਾ ਮਤਲਬ ਦੇਸ਼ ਦੇ ਰੰਗ ਵੀ ਬਦਲ ਰਹੇ ਹੈਗੇ ਆ ਦੇਸ਼ ਦਾ ਜਿਹੜਾ ਕਲਚਰ ਹੈਗਾ ਦੇਸ਼ ਦਾ ਸੱਭਿਆਚਾਰ ਹੈਗਾ ਉਸ 'ਤੇ ਰੰਗ ਵੀ ਬਦਲ ਰਹੇ ਹੈਗੇ ਆ ਜੇ ਇਹ ਚੀਜ਼ਾਂ ਬਦਲ ਜਾਣਗੀਆਂ ਫਿਰ ਅਸੀਂ ਇੱਕ ਰਾਸ਼ਟਰਵਾਦੀ ਰਾਜਨੀਤੀ ਤੋਂ ਅੱਗੇ ਜਾ ਕੇ ਸੰਕਟ ਦੀ ਰਾਜਨੀਤੀ ਵਿੱਚ ਜਾ ਕੇ ਖੜ ਜਾਵਾਂਗੇ ਜੇ ਇਹ ਸੰਕਟ ਦੀ ਰਾਜਨੀਤੀ ਤੋਂ ਬਚਣਾ ਹੈਗਾ ਤਾਂ ਸੈਨਾ ਅਤੇ ਸਿਆਸਤ ਨਾ ਕਰੇ ਸਾਡਾ ਮੁਲਕ ਤਾਂ ਬਿਹਤਰ ਹੈਗਾ ਤਾਂ ਹੀ ਅਸੀਂ ਚੰਗੇ ਮੁਲਕ ਦੀ ਕਲਪਨਾ ਕਰ ਸਕਦੇ ਹਾਂ ਤਾਂ ਅਸੀਂ ਹੋਲੀ ਦੇ ਰੰਗਾਂ ਦਾ ਰੰਗ ਮਾਣ ਸਕਦੇ ਹਾਂ ਤੁਹਾਨੂੰ ਵੀ ਮੁਬਾਰਕਾਂ ਇੱਕ ਵਾਰ ਫਿਰ ਕੋਸ਼ਿਸ਼ ਕਰਾਂਗੇ ਕਿ ਅਗਲੀ ਹੋਲੀ 'ਤੇ ਜਦੋਂ ਮਿਲਾਂਗੇ ਉਦੋਂ ਰਾਜਨੀਤੀ ਰੰਗ ਇਹ ਬਦਲਣ ਦੀ ਬਜਾਏ ਠੋਸ ਰੰਗ ਹੋਣ ਜਿਨ੍ਹਾਂ ਵਿੱਚ ਕਿਰਕ ਨਾ ਹੋਵੇ ਗੁਲਾਲ ਆ ਜਿਹੜਾ ਤੁਹਾਡੀਆਂ ਗੱਲਾਂ 'ਤੇ ਲੱਗਾ ਵੀ ਸੋਹਣਾ ਲੱਗੇ ਬਹੁਤ ਧੰਨਵਾਦ